शेरे पंजाब 600 एम ते निघा हार्दिक स्वागत है। मैं तुहाडा मेजबान हरजीत सिंह गिल, हरजीत सिंह गिल शो लैके तुहाडी सेवा दे विच हाजर हां। 9:15 होए ने ते 29 अप्रैल का दिन है, वरा 2022 का शुक्रवार है। 16 विसाख नानकशे संमत 554 निघा हार्दिक स्वागत है जी। अहलन व सहलन, अज अहम घटनावां गल्लां बातां गीत संगीत सुलग के मसले ते गलबात होएगी। पहले हिस्से च पंजाब नूं देश पंजाब दे झरोखे चो नवकिरण सिंह पत्ती, उस तो बाद शुक्ला जी आउणगे गल्लां बातां सुणा के जाणगे ते अज दा विचार, ते फिर अज मख्तियारनामे दे बारे गल होणी है। पावर ऑफ अटॉर्नी, किवें करोड़ां दी जमीन हत्थों खिसक चली सी, दुआबे दे इक शहर दे विच बचो, जिन्ना बच सकदे हो बचो, अपने हुंदे हुंदे इस नूं क्यूंटो, नहीं तां फिर मख्तियार नामा आम ते खास दा ख्याल रखो। शब्द जिहड़े उत्थे दे ने, अद्धे उर्दू दे अद्धे फारसी दे शब्द ने, तीजी पीढ़ी नूं बैठिआं नूं बलायत ते कनेडा च पता नहीं लगदा, दस्तखत खरा के अगला ओ जांदा। अज जानकारी इस दे बारे दवांगा, ते हुंदियां जिहड़े हुंदे धोखे ने जिहड़े उहनां दे बारे गलबात करांगा। 604-204-0600 तुसीं शामिल होणा, 604-204-0600 ते 604-7-29-12-24 वट्सएप ते टैक्सट लई मेरा नंबर है 6047291224। नाम नूं सवेरा चंगा, संतां नूं डेरा चंगा, चोर नूं हनेरा चंगा, जिथे किथे लुक जाए जवाई भाई साऊ चंगा, पुत्र कमाऊ चंगा, टब्बर सकाऊ चंगा, झिड़के तो रुक जे एक गोत खेड़ा चंगा, खेत लाउणा गेड़ा चंगा, जंग च नवेड़ा चंगा, जे कलेश मुक जे चौदवीं दा चंद चंगा, बाऊ जी दा छंद चंगा, आपदा आनंद चंगा, लाउंदी सोहणी तुक जे नहर नूं वर्म चंगी, चाह छकी गर्म चंगी, बेटी नूं शर्म चंगी, जूत पैण रहिंदे गोले नूं, गुड़ चंगा महरे नूं, सजाग चंगा पहरे नूं, मसाला चंगा टहरे नूं, बनौले चंगे खोले नूं, नगर आबाद ते कमाद विच खाद चंगा, घिओ तो आउंदा स्वाद चंगा, गालां दा विचोले नूं, बाऊ जी सलाही चंगा ते गुजर माही चंगा, अड़ब सपाही चंगा, अड़बां दे टोले नूं, लोक ने बैरी बुद्ध दे, बुढ़ी ना लाउण दुद्ध दे, अगरवाल युद्ध दे कदे ना नेड़े टुक दे, घोड़ी ना पिछों लंघण दे, सूरां ना अगों खंघण दे, बिपर संग भंगण दे, रहे ना नाल रुक दे, काजी ना पास गाउण दे, ना खंघ वाला सौण दे, कवी ना शोर पाउण दे, सूम ना घरों टुक दे, सखी ना जाण खाली दे, ना रजवल गाली दे, ते छोटे मोटे माली दे, कदे नहीं कम रुक दे, कदे नहीं कम मुक दे। बाबू रजवली जी साहों के आले अखाउंदे आ, सारिआं दा धन्नवाद है जी, जिथे भी बैठे हो एक बार दिल दीआं गहराइआं तो ते चलांगे पंजाब नूं। नवकिरण सिंह पत्ती जमा ही नाल बैठा पत्ती सेखवें बरनालिओं, ते गल्लबात नूं तुहाडे तक लै के आए ने सरदार सतिंदरपाल सिंह बराड़, जिन्हां ने शुरू च स्पोंसरशिप इस दी शुरू कीती, ते एक होर सैगमेंट शुक्रवार दी शुक्रवार शुरू कर रहे हैं अगले हफ्ते तो, पंजाब दे इक सरमौर चिंतक नूं लै के आया करांगा नाल, ते उस दा नौं वधिया जिहा कर रखांगे शुक्रवार दी शुक्रवार। उस दे भी स्पोंसर चाहीदे ने, गल एक घंटे दी होया करगी। अज दे दिन मेरा पिंड मेरे खेत दे थले 10 तों 11 बजे तक 3-4 विषय जिहड़े पंजाब दे उहनां ते गल्लबात होया करेगी, उहदी भी स्पोंसरशिप तुसीं लै सकदे हो। जिहड़े अडीक दे सी कि असीं इस स्पोंसरशिप ते होर आउणा है, उस नूं स्पोंसर करिओ हुण शुक्रवार, अगले शुक्रवार उहदी पहली सैगमेंट होएगी। सरदार नवकिरण सिंह जी पत्ती स्वागत, सति श्री अकाल। शुक्रिया जी गिल साहब, सब तो पहला तुहानू अते शेरे पंजाब रेडियो सुन रहे सारे ही स्रोतियां नू मेरे वालों भी प्यार भरी सति श्री अकाल जी। जी गिल साहब, ये पटियाले वाला हरीश सिंगला कौन है जिहदे लखते जिगर ने सिंगड़ी छेड़ी है, ते होया की रेड़का की पिया शिव सैनी सैनिया ते खालिस्तानिया दे विच? जी जी गिल साहब, दरअसल मसला यह होया कि पिछले दिनों तो गुरपतवंत सिंह पन्नू ना दा व्यक्ति स्टेटमेंटा दे रहा गा कि 29 अप्रैल के दिन तुसी खालिस्तान दे झंडे लहराओ, और इसी मसले नू जड़ बना के शिवसेना वालिया ने ऐलान करता कि 29 अप्रैल नू असी खालिस्तान विरोधी मार्च करांगे। और होया यह कि हरीश सिंगला यह पटियाले का रहण वाला गा, और इन्हें पटियाले दे विच शिवसेना वाले इकट्ठे कर ले सवेरे, इकट्ठे करके उतों कहता कि असी मार्च करांगे खालिस्तान मुरदाबाद के नारे लाउंदे हुए।
उधर जदों इस गल की भिणक कुछ सिख जथेबंदियों नूं पई कुछ सिख नौजवानों नूं पई कि सानू जाण बुझ के चढ़ा रहे ने जाण बुझ के इदां दा माहौल जिहड़ा वो क्रिएट किया जा रहा तो उन्होंने भी गिल साहब इकट्ठे होना शुरू करता। होया यह कि एक पास्यों यह हरीश सिंगला की अगवाई दे विच शिवसेना के नाल जुड़े हुए लोग ने जिहड़े वो तुरते ते दूसरे पास्यों सिख जथेबंदियां। हुण इत्थे सब तो वड्डा फेलियर आ जिहड़ा वो हैगा पुलिस का एडमिनिस्ट्रेशन का, क्योंकि पुलिस में तो पहला पता होना चाहिए इन्हां दी खुफिया एजेंसियां ने इंटैलीजेंस ब्यूरो है काउंटर इंटैलीजेंस है सी आई डी होर बहुत सारिया खुफिया एजेंसियां ने जिहड़ियां अंडरग्राउंड वर्क करदियां ने उन्हां नूं पता हुंदा किहड़ा बंदे दे मगर किन्ने बंदे आउंदे ने किहड़ा सद्दा दिंदा तां किन्ने लोग इकट्ठे हुंदे ने उन्हां नूं पता हुंदा कि इस तरह का माहौल बन सकता उहदे लई प्लान बन प्लान टू प्लान थ्री इस तरीके की योजना बनाते हैं तो बहुत सारे लोगों नजरबंद कर दिता जाता है। आम तौर के उत्ते मूहरे जून के महीने के बहुत सारिया सिख जथेबंदियां बहुत सारे सिख आगू कई प्रोग्राम देंगे ने तो उन्होंने लागू ना होने देने के लिए घर च नजरबंद किया जाता। जम्मू कश्मीर के चौथे एक दिन जाके नजरबंद कर देंगे ने उतों के आगुआ और फिर इन्हों क्यों ना किया गया क्यों इदां दा पटियाले दीआं सड़कां दे उत्ते माहौल पैदा करता गया जिहदे भाईचारक सांझ जिहड़ी साडी लगातार चली आ रही है उस सांझ नूं तोड़न दा यतन कीता तां होया गल साहब इह कि उस तों बाद कुछ सोशल मीडिया चैनल जिहड़े कुछ वैब चैनल आ उन्हां ने भी माहौल नूं मतलब भड़काउण दी कोशिश कीती। उहनां तोरी फुलका इहदे नाल चलदा बिल्कुल जी एक एस एच ओ दे लगी तो थोड़ी जी मतलब कृपान हाथ दे उत्ते और सोशल मतलब झब्बे चैनलों ने खबर चलाती भी गुट बढ़ दिता जी जे कर दिता कोई इदां दी गल नहीं सी तो वो इन्हें भी माहौल में एक तरीके दे नाल जिहड़ा वो इस पासे नूं लैके गए और उस तों बाद गिल साहब उत्थे झड़प हुई है जिहदे विच पुलिस ने हवाई फायरिंग भी की आ गोलियां भी चलिया ने और सिख नौजवान दे भी एक दे गोली बजी हैगी और दूसरे पासे हिंदू जथेबंदी नाल संबंधित एक व्यक्ति दे भी जिहड़ी सट लगन की खबर आ कुछ पुलिस मुलाजम भी जख्मी होने की खबर जिहड़ी उह सामने आ रही आ। तां हुण भगवंत मान होरां ने इस विषय दे उत्ते हाई लैवल मीटिंग कीती आ हरीश सिंगला नूं गिरफ्तार किया गया क्योंकि सारे घटनाक्रम दे लई जिम्मेवार कि माहौल उहने मतलब इदां दा पैदा कीता गा उहनूं मन्निया जा रिहा हरीश सिंगला नूं गिरफ्तार कर लिया गया गा और सवेर तक सवेर के 6:30 बजे तक पटियाला करफ्यू ला दिता गया गा सारी रात पटियाला करफ्यू लग रहेगा और बहुत सारे मतलब उतों के जे डेमोक्रेटिक लोग ने उन्होंने इस घटनाक्रम को रोकण का यतन किया और चंगी गल सिख जथेबंदियों की यह भी हुई है कि कुछ लोगों ने इस मसले में जोड़ा मंदिर के नाल जोड़न की कोशिश की कि मंदिर के जाए कुछ जेडे हरीश सिंगला समर्थक थी और उदू बाद सिख आगुआ ने उन्होंने रोक के आ नौजवानों हालांकि पत्थरबाजी होने दलों ने जिड़िया वो सामने आ रही तो जो भी होया घटनाक्रम माड़ा होया जे कोई अमरीका च बैठ के बयान दे रहा तो मैं लगता उन्होंने भी पंजाब आ जाना चाहिए इस तरह की गल नहीं करनी चाहिए और जिड़िया हिंदू जथेबंदियां इस तरह के बयान दे रही उन्होंने भी नहीं करना चाहिए। पर गिल साहब ये हम एक पहलू यह भी सामने आया भी शिवसेना वाले कहते ये तो साडा बंदा ही नहीं है हरीश सिंगला उन्होंने कढ़ता वो कहते असी तो शिवसेना का यह सद्दा तो है ही नहीं सी शिवसेना तो इदा चाहती नहीं क्योंकि बाल ठाकरे वो नाम के नाल जुड़िया हुआ दसदा अपने आप को पर उन्होंने पंजाब के जेडे प्रधान ने उन्होंने बकायदा लैटर पैड के उत्ते लिखे कढ़ता जथेबंदी चो तो यह सारे कर्चे के लगता गा कि हरीश सिंगला ने ही इस सारे घटनाक्रम को किसी ना किसी रूप में अंजाम देने की कोशिश की होगी जी। राजपुरे वाला सिंह भी आया श्री साहब लैके फिर जी परवाना जी वो भी पहुंचा हुआ जी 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 परवाना भी उसे पहुंचा हुआ जी और होर भी बहुत सारिया सिख जथेबंदियों के जेडे वर्कर उत्थे पहुंचे हुए थे तो परवाने का भी मतलब जेड़ा मंदिर के सामने के जो घटनाक्रम होया गा तो उत्थे हाजिर थी जी वो भी गर्म बहुत है ते नाले दस्यो कि उजड़े बागां दे गालड़ पटवारी कांग्रेस ने प्रधान मीत प्रधान लाते कही जी जी गिल साहब कांग्रेस पार्टी ने असल विच हुण टीम बनाती हैगी इहदी राजे बड़िंग दी तां उहदे च उन्होंने कोशिश कीती है क्योंकि देखो राजे बड़िंग नूं प्रधान बनाउणा सीधे तौर दे उत्ते नवजोत सिंह सिद्धू नूं वड्डी सट मारन वाली गल सी क्योंकि इह ते खेमे दा बंदा इहनूं लगदा सी वी जिवें सिद्धू बोलदा गा
ਕੋਈ ਏਦਾਂ ਦਾ ਮਤਲਬ ਗਾਂਧੀ ਪਰਿਵਾਰ ਦਾ ਨੇੜਲਾ ਬੰਦਾ ਹੋਵੇ ਜਿਹੜਾ ਸਿੱਧੂ ਦੀਆਂ ਗੱਲਾਂ ਨੂੰ ਕਾਊਂਟਰ ਕਰਨ ਦੀ ਜ਼ਰੂਰਤ ਰੱਖਦਾ ਹੋਊ, ਰਾਜਾ ਵੜਿੰਗ ਉਹਨਾਂ ਨੇ ਨਤੁੰਜ ਲਿਆਂਦਾ। ਤਾਂ ਹੁਣ ਜਿਹੜੀ ਰਾਜੇ ਵੜਿੰਗ ਦੀ ਟੀਮ ਬਣਾਈ ਆ ਉਹਨਾਂ ਨੇ, ਪੰਜ ਮੀਤ ਪ੍ਰਧਾਨ ਬਣਾਏ ਨੇ, ਔਰ ਉਹ ਜਿਹੜੀ ਰਾਜੇ ਵੜਿੰਗ ਦੀ ਗੱਲ ਸਾਹਿਬ ਟੀਮ ਆ ਉਹਦੇ ਵਿੱਚ ਏਦਾਂ ਦੇ ਬੰਦੇ ਲਏ ਨੇ ਜਿਹੜੇ ਨਵਜੋਤ ਸਿੰਘ ਸਿੱਧੂ ਦੇ ਕਾਫੀ ਨੇੜੇ ਜਾ ਸਕਦੇ ਸੀ, ਕਿਉਂਕਿ ਹੁਣ ਕਾਂਗਰਸ ਇਹ ਸਮਝ ਰਹੀ ਆ ਕਿ ਨਵਜੋਤ ਸਿੱਧੂ ਕਿਸੇ ਸਮੇਂ ਵੀ ਖੇਤਰੀ ਪਾਰਟੀ ਬਣਾਉਣ ਵਾਲੇ ਪਾਸੇ ਨੂੰ ਵੱਧ ਸਕਦਾ। ਕਾਂਗਰਸ ਇਹ ਸਮਝ ਰਹੀ ਆ ਕਿ ਨਵਜੋਤ ਸਿੰਘ ਸਿੱਧੂ ਕਿਸੇ ਵੀ ਸਮੇਂ ਕਾਂਗਰਸ ਨੂੰ ਵੱਡੀ ਠੋਕਰ ਮਾਰ ਕੇ ਜਾ ਸਕਦਾ। ਤਾਂ ਉਹਦੇ ਚੋਂ ਹੁਣੇ ਹੀ ਉਹਨਾਂ ਨੇ ਮਤਲਬ ਇੱਕ ਲੋਵਿੰਗ ਜਿਹੜੀ ਉਹ ਕਰਨੀ ਸ਼ੁਰੂ ਕੀਤੀ ਆ। ਸੋ ਅੱਜ ਪਾਰਟੀ ਦੇ ਜਿਹੜੇ ਸੀਨੀਅਰ ਲੀਡਰ ਨੇ ਕੇ ਸੀ ਵੇਣੁਗੋਪਾਲ, ਉਹਨਾਂ ਨੇ ਜਿਹੜੀਆਂ ਨਵੀਆਂ ਨਿਯੁਕਤੀਆਂ ਕੀਤੀਆਂ ਨੇ ਉਹਦੇ ਚ ਇੱਕ ਤਾਂ ਅਰੁਣਾ ਚੌਧਰੀ ਉਹਨੂੰ ਮੀਤ ਪ੍ਰਧਾਨ ਬਣਾਤਾ। ਇਹ ਅਰੁਣਾ ਚੌਧਰੀ ਚਰਨਜੀਤ ਚੰਨੀ ਹੋਰਾਂ ਦੀ ਰਿਸ਼ਤੇਦਾਰ ਹੈ ਜੀ ਨੇੜਲੀ, ਔਰ ਇਹ ਪਿਛਲੀ ਕੈਬਨਿਟ ਦੇ ਵਿੱਚ ਮੰਤਰੀ ਰਹੀ ਹੈ ਕਾਂਗਰਸ ਪਾਰਟੀ ਦੀ। ਪ੍ਰਗਟ ਸਿੰਘ ਨੂੰ ਜਿਹੜਾ ਮੀਤ ਪ੍ਰਧਾਨ ਨਿਯੁਕਤ ਕੀਤਾ, ਹੁਣ ਪ੍ਰਗਟ ਸਿੰਘ ਤਾਂ ਨਵਜੋਤ ਸਿੰਘ ਸਿੱਧੂ ਦਾ ਬਹੁਤ ਨੇੜਲਾ ਰਿਹਾ, ਔਰ ਰਾਜਾ ਵੜਿੰਗ ਤੇ ਪ੍ਰਗਟ ਸਿੰਘ ਦੋਨੇ ਬੰਦੇ ਨੇ ਜਿਹਨਾਂ ਨੂੰ ਮੰਤਰੀ ਸਿੱਧੂ ਨੇ ਬਣਵਾਇਆ ਸੀ ਉਸ ਵਕਤ, ਨਹੀਂ ਇਹਨਾਂ ਨੂੰ ਕੈਪਟਨ ਅਮਰਿੰਦਰ ਸਿੰਘ ਤਾਂ ਨੇੜੇ ਨਹੀਂ ਲੱਗਣ ਦਿੰਦਾ। ਇਸ ਤੋਂ ਇਲਾਵਾ ਇੰਦਰਵੀਰ ਸਿੰਘ ਬਲਾਰੀਆ ਤੇ ਕੁਸ਼ਲਦੀਪ ਢਿੱਲੋਂ ਸੁੰਦਰ ਸ਼ਿਆਮ ਅਰੋੜਾ ਇਹਨਾਂ ਨੂੰ ਮੀਤ ਪ੍ਰਧਾਨ ਬਣਾਇਆ ਗਿਆ। ਅਨਿਲ ਵਿੱਚ ਨੂੰ ਖਜਾਨਚੀ ਬਣਾਤਾ ਜੀ, ਤੇ ਸੰਦੀਪ ਸੰਧੂ ਨੂੰ ਜਿਹੜਾ ਜਨਰਲ ਸਕੱਤਰ। ਸੰਦੀਪ ਸੰਧੂ ਗਿੱਲ ਸਾਹਿਬ ਉਹ ਬੰਦਾ ਕੈਪਟਨ ਦੇ ਸਭ ਤੋਂ ਨੇੜੇ ਸੀ, ਜਦੋਂ ਕੈਪਟਨ ਅਮਰਿੰਦਰ ਪਾਸੇ ਹੋਇਆ ਨਵਜੋਤ ਸਿੱਧੂ ਪ੍ਰਧਾਨ ਬਣਿਆ ਸਿੱਧੂ ਦੇ ਸਭ ਤੋਂ ਨੇੜੇ ਸੀ। ਸਿੱਧੂ ਤੋਂ ਬਾਅਦ ਜਦੋਂ ਚੰਨੀ ਪੰਜਾਬ ਦਾ ਚੀਫ ਮਿਨਿਸਟਰ ਬਣਦਾ ਹੈ ਔਰ ਚੰਨੀ ਦੁਬਾਰੇ ਸੀਐਮ ਕੈਂਡੀਡੇਟ ਅਨਾਊਂਸ ਹੁੰਦਾ, ਉਦੋਂ ਸੰਦੀਪ ਸੰਧੂ ਉਹਦੇ ਨੇੜੇ ਸੀ। ਸੋ ਹੁਣ ਰਾਜਾ ਵੜਿੰਗ ਪ੍ਰਧਾਨ ਬਣ ਗਿਆ ਤਾਂ ਰਾਜੇ ਵੜਿੰਗ ਦੇ ਸਭ ਤੋਂ ਨੇੜੇ ਆ। ਕੌਣ ਚੜਿਆ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ? ਜੀ ਜੀ ਗਿੱਲ ਸਾਹਿਬ, ਮੋਗੇ ਦੇ ਵਿੱਚ ਬਲਵਿੰਦਰ ਸਿੰਘ ਨਾਂ ਦਾ ਇੱਕ ਅੰਮ੍ਰਿਤਧਾਰੀ ਵਿਅਕਤੀ ਟਾਵਰ ਦੇ ਉੱਤੇ ਚੜ ਗਿਆ ਜੀ। ਰਿਲਾਇੰਸ ਦਾ ਟਾਵਰ ਹੈ ਗਿੱਲ ਸਾਹਿਬ, ਮੋਗਾ ਜ਼ਿਲ੍ਹੇ ਦੇ ਪਿੰਡ ਰੋਡੇ, ਰੋਡੇ ਵਾਲਾ ਹਿਸਟੋਰੀਕਲ ਪਿੰਡ ਰਿਹਾ ਗਾ। ਰੋਡੇ ਪਿੰਡ ਦੇ ਵਿੱਚ ਇਹ ਵਿਅਕਤੀ ਹੈਗਾ ਜਿਹੜਾ ਉਹ ਟਾਵਰ ਦੇ ਉੱਤੇ ਚੜਿਆ। ਇਹਦੀ ਮੰਗ ਇਹੀ ਹੈ ਕਿ ਜੇਲ੍ਹਾਂ ਦੇ ਵਿੱਚ ਸਜ਼ਾ ਕੱਟ ਚੁੱਕੇ ਜਿਹੜੇ ਬੰਦੀ ਸਿੰਘ ਨੇ ਉਹ ਰਿਹਾ ਕੀਤੇ ਜਾਣ, ਜਗਤਾਰ ਸਿੰਘ ਹਵਾਰਾ ਨੂੰ ਪੰਜਾਬ ਦੀ ਜੇਲ੍ਹ ਚ ਤਬਦੀਲ ਕੀਤਾ ਜਾਵੇ ਔਰ ਪੰਜਾਬ ਦੇ ਵਿੱਚ ਜਿਹੜੀਆਂ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਨੇ ਉਹਨਾਂ ਨੂੰ ਰੋਕਣ ਦੇ ਲਈ ਕਾਨੂੰਨ ਬਣਾਇਆ ਜਾਵੇ। ਇਹ ਦੋ ਤਿੰਨ ਮੰਗਾਂ ਨੇ ਇਸ ਵਿਅਕਤੀ ਦੀਆਂ। ਸਭ ਤੋਂ ਮੇਨ ਮੰਗ ਆ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਦੀ ਆ, ਇਹਦਾ ਪਿੰਡ ਕੋਕਰੀ ਫੂਲਾ ਸਿੰਘ ਆ ਜੀ ਔਰ ਰੋਡੇ ਦਾ ਨਾਨਕਾ ਪਿੰਡ ਹੈ। ਤੇ ਅੱਜ ਸਵੇਰੇ 5 ਵਜੇ ਇਹ ਰੋਡੇ ਆ ਕੇ ਰਿਲਾਇੰਸ ਮੋਬਾਇਲ ਟਾਵਰ ਦੇ ਉੱਤੇ ਚੜ ਗਿਆ ਔਰ ਟਾਵਰ ਦੇ ਉੱਤੇ ਕੇਸਰੀ ਝੰਡਾ ਲਗਾ ਕੇ ਇਹ ਬੈਠ ਗਿਆ, ਹੇਠਾਂ ਦਾ ਮੋਟਰਸਾਈਕਲ ਖੜਾ ਗਾ ਔਰ ਉੱਪਰੋਂ ਹੀ ਇਹਨੇ ਮੰਗਾਂ ਨੇ ਜਿਹੜੀਆਂ ਉਹ ਪ੍ਰਧਾਨ ਮੰਤਰੀ ਤੱਕ ਪਹੁੰਚਾਉਣ ਦੀ ਅਪੀਲ ਆ ਜਿਹੜੀ ਉਹ ਕੀਤੀ ਆ ਜੀ। ਗੱਲ ਸਾਹਿਬ, ਗਰਮੀ ਦਾ ਕਹਿਰ ਕਹਿੰਦੇ ਬਹੁਤ ਆ, ਚੱਲੀ ਜਾਂਦੀਆਂ ਕਾਰਾਂ ਸੜ ਰਹੀਆਂ ਨੇ, ਭਗਤੇ ਭਾਈ ਕੇ 4 ਬੱਸਾਂ ਨੂੰ ਅੱਗ ਲੱਗ ਗਈ, ਹੋ ਕੀ ਰਿਹਾ? ਜੀ ਜੀ ਗਿੱਲ ਸਾਹਿਬ, ਦੇਖੋ ਵਾਕਈ ਗਰਮੀ ਬਹੁਤ ਜ਼ਿਆਦਾ ਕਹਿਰ ਦੀ ਪੈ ਰਹੀ ਆ। 45 ਡਿਗਰੀ ਸੈਲਸੀਅਸ ਤਾਪਮਾਨ ਆ ਜਿਹੜਾ ਉਹ ਪੰਜਾਬ ਦੇ ਵਿੱਚ ਚੱਲ ਰਿਹਾ, ਐਤਵਾਰ ਨੂੰ 46 ਡਿਗਰੀ ਸੈਲਸੀਅਸ ਤੋਂ ਉੱਪਰ ਟੱਪ ਜਾਣਾ ਤਾਪਮਾਨ। ਤਾਂ ਇੰਨੀ ਗਰਮੀ ਆ ਜਿਹੜੀ ਉਹ ਪੰਜਾਬ ਦੇ ਵਿੱਚ ਅੱਗੇ ਜੂਨ ਦੇ ਮਹੀਨਿਆਂ ਦੇ ਵਿੱਚ ਪੈਂਦੀ ਹੁੰਦੀ ਸੀ, 45-46 ਡਿਗਰੀ ਸੈਲਸੀਅਸ ਗਿੱਲ ਸਾਹਿਬ ਸਿਰੇ ਦਾ ਤਾਪਮਾਨ ਹੁੰਦਾ ਸੀ। ਪਰ ਹੁਣ ਜਿਹੜਾ ਇਨਵਾਇਰਮੈਂਟ ਦੇ ਵਿੱਚ ਬਹੁਤ ਵੱਡੀ ਤਬਦੀਲੀ ਆਈ ਹੈ, ਏਸੀ ਬਹੁਤ ਵੱਧ ਗਏ, ਦਰਖਤ ਬਹੁਤ ਘੱਟ ਗਏ, ਪੋਲਿਊਸ਼ਨ ਬਹੁਤ ਹੋ ਗਿਆ, ਇਸ ਤੋਂ ਇਲਾਵਾ ਕੁਛ ਅੱਗ ਲੱਗਣ ਦੀਆਂ ਘਟਨਾਵਾਂ ਵੀ ਵਾਪਰਦੀਆਂ, ਉਹਦੇ ਨਾਲ ਇੱਕ ਸੇਫਟੀ ਤਬਦੀਲੀ ਜਿਹੜੀ ਦੇਖਣ ਨੂੰ ਮਿਲ ਰਹੀ ਆ। ਹੁਣ ਤੁਰੀ ਜਾਂਦੀ ਕਾਰ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਬਹੁਤ ਗਿੱਲ ਸਾਹਿਬ ਆ ਰਹੀਆਂ ਨੇ, ਸੈਂਟਰ ਲੋਕ ਲੱਗ ਜਾਂਦੇ ਨੇ, ਵਿਅਕਤੀ ਅੰਦਰ ਹੀ ਮੌਤ ਆ ਜਿਹੜੀ ਜਿੰਦਾ ਜਲ ਕੇ ਹੋ ਜਾਂਦੀ ਹੈ। ਤਾਂ ਇਸੇ ਤਰ੍ਹਾਂ ਦੀ ਘਟਨਾਕ੍ਰਮ ਭਗਤੇ ਭਾਈ ਵਾਪਰੀ ਆ, ਉੱਥੇ ਵੀ 4 ਬੱਸਾਂ ਨੂੰ ਅੱਗ ਲੱਗ ਗਈ ਔਰ ਇੱਕ ਕੰਡਕਟਰ ਵਿਚਾਰਾ ਵਿੱਚ ਸੁੱਤਾ ਪਿਆ ਸੀ ਬੱਸ ਦੇ ਵਾਰੀਆਂ ਬੰਦ ਕਰਕੇ, ਵਿੱਚੇ ਹੀ ਜਿਉਂਦਾ ਗਾ ਜਿਹੜਾ ਉਹ ਕੰਡਕਟਰ ਮੱਚ ਗਿਆ। ਸੋ ਬੜੀ ਮੰਦਭਾਗੀ ਘਟਨਾਕ੍ਰਮ ਆ ਜਿਹੜੀ ਇਹ ਵਾਪਰੀ ਆ। ਬਾਕੀ ਅੱਜ ਕੱਲ੍ਹ ਗੱਲ ਸਾਹਿਬ ਇਹ ਵੀ ਵਰਤਾਰਾ ਚੱਲਦਾ ਵੀ ਫਰੀਦਕੋਟ ਦਾ ਕਾਰਡ ਸੀ ਆ ਪਰਸੋਂ ਚੌਥ, ਆਪਦੀ ਸਵਿਫਟ ਗੱਡੀ ਦੇ ਵਿੱਚ ਸੜਕ ਤੇ ਜਾ ਰਿਹਾ ਸੀ, ਤੁਰੀ ਜਾਂਦੀ ਗੱਡੀ ਨੂੰ ਅੱਗ ਲੱਗ ਗਈ ਤਾਂ ਵਿੱਚ ਜਿਉਂਦਾ ਹੀ ਉਹ ਮੱਚ ਰਿਹਾ ਸੀ। ਤਾਂ ਜਿਹੜੇ ਉੱਥੋਂ ਲੰਘਣ ਵਾਲੇ ਰਾਹਗੀਰ ਸੀ ਗਿੱਲ ਸਾਹਿਬ, ਹਾਲਾਂਕਿ ਚਲੋ ਅੱਗ ਬਹੁਤ ਸੀ, ਹੋ ਸਕਦਾ ਕੋਸ਼ਿਸ਼ ਕਰਦੇ ਤਾਂ ਵੀ ਜਾਨ ਨਾ ਬਚਾਈ ਜਾਂਦੀ, ਪਰ ਕਿਸੇ ਨੇ ਕੋਸ਼ਿਸ਼ ਮੈਨੂੰ ਨੀ ਲੱਗਦਾ ਕੀਤੀ ਆ। ਵੀਡੀਓ ਜ਼ਰੂਰ ਹਰੇਕ ਬਣਾ ਰਿਹਾ ਸੀ, ਜਿੰਨੀਆਂ ਮਤਲਬ ਉੱਥੇ ਆਸ ਪਾਸ ਬੰਦੇ ਖੜੇ ਸੀਗੇ ਨੇੜੇ ਤੇੜੇ, ਸਾਰਿਆਂ ਦੇ ਜੇਬਾਂ 'ਚ ਮੋਬਾਈਲ ਕੱਢੇ ਹੋਏ ਸੀ, ਵੀਡੀਓ ਬਣਾ ਰਹੇ ਸੀ। ਤਾਂ ਮੈਨੂੰ ਲੱਗਦਾ ਜੇ ਉਹ
कोई रेते दे बुक मार दे पर के इन्ने का इन्ने जने तो वैसे ही कोशिश कर सकते ने बचाने की अग दे उत्ते। खैर यह जिहड़ा घटनाक्रम इहदे नाल बिजली संकट बहुत वड्डा पैदा हो गया पंजाब दे विच। अज किसान मजदूर जथेबंदियां ने पंजाब दे नवें बिजली मंत्री ने जिहड़े उन्हां दे घर दा भी घराओ कीता। कुछ जथेबंदियां ने भारती किसान यूनियन सिद्धूपुर ने पंजाब दे जिन्ने नैशनल हाईवे स्टेट हाईवे उन्हां दे चक्के जाम कीते। कुछ जथेबंदियां ने डीसी दफ्तरां अगे धरने दित्ते कि खेती खेत्र दे लई जिहड़ी लाइट आ उह आ नहीं रही, कोले दा वड्डा संकट आ और गर्मी वधन दे करके लाइट की मंग बहुत वध गई, उन्नी पूरी नहीं हो रही, तो यह भी एक वड्डा संकट आ जिहड़ा उह खड़ा हो रहा जी। गल साहब अच्छा जी, सिरसे दे विच डेरा सिरसा च बहुत वड्डा कट होया जी। जी जी गल साहब, अज बहुत वड्डा कट हैगा जिहड़ा डेरा सिरसा दे विच होया गा और उस इकट्ठ दे विच वड्डी गिणती दे विच लोक ने जिहड़े उह पहुंचे ने। जिवें लगदा सी कि डेरा मुखी नूं जिहड़ा साधवियां दे नाल बलात्कार दे केसां दे विच दोषी ठहराया गया, कतल दे केसां च दोषी ठहराया गया, शायद उहदी जिहड़े फॉलोअर ने उह घट जाणगे, जिवें लगदा सी कि लोक मतलब उहदे नाल कट जाणगे। पर गिल साहब जिस रूप दा कट हो रहे ने, पिछे जे सलादपुर उहनां ने कट कीता सी उत्थे वड्डी गिणती लोक आए सी और अज जिहड़ा डेरा सिरसा दे वल्लों हरियाणा दे सिरसा दे विच कट कीता गया गा उत्थे बहुत वड्डा लोकां दा मतलब हाड़ी आया इक साल दा और इह स्थापना दिवस मौके कट कीता गया। उत्थे डेरा मुखी दे वल्लों जेल च इक चिट्ठी भेजी गई, उह चिट्ठी प्रेमियां नूं पढ़ के सुनाई गई। ਉਹ ਚਿੱਠੀ ਦੇ ਵਿੱਚ ਡੇਰਾ ਮੁਖੀ ਨੇ ਕੁਝ ਚੀਜ਼ਾਂ ਦਾ ਜ਼ਿਕਰ ਕੀਤਾ ਜਿਹਦੇ 'ਚ ਗਿੱਲ ਸਾਹਿਬ ਉਹਨਾਂ ਨੇ ਮੇਨਲੀ ਤਾਂ ਮਤਲਬ ਜਿਹੜਾ ਜ਼ਿਕਰ ਆ ਉਹ ਇਹ ਕੀਤਾ ਗਾ ਕਿ ਡੇਰਾ ਮੁਖੀ ਮੈਂ ਹੀ ਬਣਿਆ ਰਹਾਂਗਾ, ਕਿਉਂਕਿ ਹਨੀਪ੍ਰੀਤ ਦੇ ਡੇਰਾ ਮੁਖੀ ਬਣਨ ਦੀਆਂ ਚਰਚਾਵਾਂ ਚੱਲ ਰਹੀਆਂ ਸੀ। ਇਹ ਚਰਚਾ ਚੱਲ ਰਹੀ ਸੀ ਕਿ ਡੇਰਾ ਮੁਖੀ ਦਾ ਪਰਿਵਾਰ ਇਸ ਗੱਲ ਨੂੰ ਲੈ ਕੇ ਨਾਰਾਜ਼ ਆ, ਵਿੱਚ ਇਹ ਵੀ ਚਰਚਾ ਸੁਣਨ ਨੂੰ ਮਿਲ ਰਹੀ ਸੀ ਖਣੀ ਉਹ ਸੀ ਸੱਚੀ ਜਾਂ ਨਹੀਂ ਸੀ ਕਿ ਡੇਰਾ ਮੁਖੀ ਦਾ ਪਰਿਵਾਰ ਜਿਹੜਾ ਉਹ ਵਿਦੇਸ਼ ਸੈਟਲ ਹੋਣ ਦੇ ਲਈ ਜਾ ਰਿਹਾ ਹਨੀਪ੍ਰੀਤ ਤੋਂ ਕਿਹਾ ਹੋਇਆ। लेकिन हुण जिहड़ी नवीं मतलब अज चिट्ठी जारी कीती है डेरा मुखी गुरमीत राम रहीम ने, उह चिट्ठी दे विच राम रहीम ने कहा गा कि डेरे दा मुखी मैं ही खुद बनिया रहांगा और उहने स्थापना दिवस दे मौके दे उत्ते जिहड़े वड्डी गिणती दे विच लोक पहुंचे ने उहनां सारयां नूं चिट्ठी है जिहड़ी पढ़ के सुनाई आ। तां इह वी गल साहिब असल दे विच कितना कितें सरकारां ही प्रमोट करदियां नजर आउंदियां ने, नहीं तां एड्डा वड्डा इकट्ठ ਉਹਨੂੰ ਕਰਨ ਦੀ ਇਜਾਜ਼ਤ ਕਿਵੇਂ ਦਿੱਤੀ ਗਈ ਇਹਨਾਂ ਦਿਨਾਂ ਦੇ ਵਿੱਚ? ਇੱਕ ਪਾਸੇ ਕਹਿ ਰਹੇ ਨੇ ਕੋਰੋਨਾ ਵਾਇਰਸ ਫੈਲ ਰਿਹਾ, ਇੱਕ ਪਾਸੇ ਕੋਵਿਡ ਕਰਕੇ ਸਖਤੀ ਕੀਤੀ ਜਾ ਰਹੀ ਆ, ਤਾਂ ਦਿੱਲੀ ਦੇ ਵਿੱਚ ਇੰਨੀ ਸਖਤੀ ਹੈ, ਦਿੱਲੀ ਦੇ ਨਾਲ ਲੱਗਦੇ ਹਰਿਆਣਾ ਦੇ ਵਿੱਚ ਐਡਾ ਵੱਡਾ ਇਹਨਾਂ ਨੂੰ ਕੱਟ ਕਰਨ ਦੀ ਇਜਾਜ਼ਤ ਦੇ ਦਿੱਤੀ ਗਈ ਆ, ਤਾਂ ਕਿਤੇ ਨਾ ਕਿਤੇ ਸਿਆਸੀ ਲਾਹਾ ਜਿਵੇਂ ਚੋਣਾਂ ਦੇ ਦਿਨਾਂ ਦੌਰਾਨ ਉਹਨੂੰ ਬੇਲ ਦਿੱਤੀ ਗਈ, ਡਿਮਾਂਡ ਦੇ ਉੱਤੇ ਉਹ ਬਾਹਰ ਆਇਆ, ਉਦੋਂ ਲੈਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਹੁਣ ਵੀ ਮੈਨੂੰ ਲੱਗਦਾ ਇਹ ਸਾਰਾ ਕੁਛ ਸਿਆਸੀ ਘਟਨਾਕ੍ਰਮ ਦੇ ਨਾਲ ਜੋੜ ਕੇ ਹੀ ਵੇਖਿਆ ਜਾ ਸਕਦਾ ਜੀ। ਅੱਛਾ ਜੀ, ਅਖੀਰ ਦੇ ਵਿੱਚ ਇਹ ਦੱਸਿਓ ਕਿ ਪ੍ਰਧਾਨ ਮੰਤਰੀ ਮੋਦੀ ਉਹਨਾਂ ਨੇ ਇੱਕ ਸਦਭਾਵਨਾ ਦਿਵਸ ਦੇ ਤੌਰ 'ਤੇ ਦੁਨੀਆ ਦੇ ਵਿੱਚੋਂ ਸਿੱਖ ਉਹਨਾਂ ਦੀ ਰਿਹਾਇਸ਼ 'ਤੇ ਅੱਜ ਇਕੱਠੇ ਹੋਏ, ਜਿਹੜੇ ਜਿਨ੍ਹਾਂ ਨੂੰ ਖਾਸ ਸੱਦੇ ਰਾਹੀਂ ਉੱਥੇ ਬੁਲਾਇਆ ਗਿਆ, ਉੱਥੇ ਇਕੱਠ ਦੇ ਵਿੱਚ ਕੀ ਗੱਲ ਹੋਈ ਜੀ? ਜੀ ਜੀ ਗਿੱਲ ਸਾਹਿਬ, ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਦਸਤਾਰ ਸਜਾਈ ਹੋਈ ਸੀ ਜੀ, ਪੱਗ ਬੰਨ੍ਹੀ ਹੋਈ ਸੀ ਔਰ ਉਹਨਾਂ ਨੇ ਆਪਦੀ ਸਰਕਾਰੀ ਰਿਹਾਇਸ਼ ਦੇ ਉੱਤੇ ਜਿਹੜਾ ਸਿੱਖਾਂ ਦੇ ਇੱਕ ਵੱਡੇ ਵਫਦ ਦੇ ਨਾਲ ਮੁਲਾਕਾਤ ਕੀਤੀ। ਉਹਦੇ ਵਿੱਚ ਕਾਫੀ ਜਿਹੜੇ ਸਿੱਖ ਆਗੂ ਨੇ ਉਹ ਵਿਦੇਸ਼ਾਂ ਤੋਂ ਪਹੁੰਚੇ ਹੋਏ ਸੀਗੇ ਜੀ, ਪ੍ਰਵਾਸੀ ਭਾਰਤੀ ਵੀ ਉੱਥੇ ਪਹੁੰਚੇ ਹੋਏ ਸੀ ਔਰ ਜਦੋਂ ਸਿੱਖ ਉੱਥੇ ਪਹੁੰਚੇ ਸ਼ਾਮ ਦਾ ਘਟਨਾਕ੍ਰਮ ਆ ਜੀ, ਤਾਂ ਪ੍ਰਧਾਨ ਮੰਤਰੀ ਨੇ ਮਤਲਬ ਉੱਥੇ ਜਿਹੜਾ ਭਾਸ਼ਣ ਦਿੱਤਾ ਉਹ ਕਿਤੇ ਨਾ ਕਿਤੇ ਇਸ ਰੂਪ ਦਾ ਭਾਸ਼ਣ ਸੀਗਾ ਜਿਵੇਂ ਸਿੱਖਾਂ ਨੂੰ ਕਾਫੀ ਅਹਿਮੀਅਤ ਇਹਨਾਂ ਦਿਨਾਂ ਦੇ ਵਿੱਚ ਬੀਜੇਪੀ ਆ ਜਿਹੜੀ ਉਹ ਦਿੰਦੀ ਨਜ਼ਰ ਆ ਰਹੀ ਆ ਔਰ ਪ੍ਰਧਾਨ ਮੰਤਰੀ ਜੀ ਨੇ ਕਿਹਾ ਕਿ ਜਦੋਂ ਮੈਂ 2016 ਦੇ ਵਿੱਚ ਇਰਾਨ ਗਿਆ ਸੀ ਤਾਂ ਮੈਨੂੰ ਤਹਿਰਾਨ ਦੇ ਭਾਈ ਗੰਗਾ ਸਿੰਘ ਸਿੰਘ ਸਭਾ ਗੁਰਦੁਆਰੇ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੇਰੀ ਜ਼ਿੰਦਗੀ ਦਾ ਇੱਕ ਹੋਰ ਭੁੱਲ ਪਾਲੋ, ਕਹਿੰਦੇ ਫਰਾਂਸ ਦੇ ਵਿੱਚ ਨਿਊ ਚੈਪਲ ਇੰਡੀਅਨ ਮੈਮੋਰੀਅਲ ਦੀ ਯਾਤਰਾ ਸੀ। ਇਹ ਵਿਸ਼ਵ ਯੁੱਧ ਦੇ ਵਿੱਚ ਕਹਿੰਦੇ ਆਪਣੀਆਂ ਜਾਨਾਂ ਕੁਰਬਾਨ ਕਰਨ ਵਾਲੇ ਭਾਰਤੀ ਸੈਨਿਕਾਂ ਦੀਆਂ ਕੁਰਬਾਨੀਆਂ ਨੂੰ ਸ਼ਰਧਾਂਜਲੀ ਭੇਂਟ ਕਰਦਾ ਔਰ ਇਹ ਤਜਰਬਾ ਇਸ ਗੱਲ ਦੀ ਉਦਾਹਰਨਾ ਹੈ ਕਿ ਕਿਵੇਂ ਸਾਡਾ ਸਿੱਖ ਭਾਈਚਾਰਾ ਦੂਜੇ ਦੇਸ਼ਾਂ ਨਾਲ ਭਾਰਤ ਦੇ ਸੰਬੰਧਾਂ ਦੇ ਵਿੱਚ ਕਹਿੰਦੇ ਇੱਕ ਮਜ਼ਬੂਤ ਕੜੀ ਬਣ ਗਿਆ ਹੈਗਾ ਔਰ ਪ੍ਰਧਾਨ ਮੰਤਰੀ ਨੇ ਜ਼ੋਰ ਦੇ ਕੇ ਕਿਹਾ ਕਿ ਉਹ ਇਸ ਸੰਬੰਧ ਨੂੰ ਹੋਰ ਮਜ਼ਬੂਤ ਕਰਨ ਲਈ ਯਤਨ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਮੇਰੀ ਖੁਸ਼ਕਿਸਮਤੀ ਆ ਕਿ ਮੈਨੂੰ ਇਸ ਕੜੀ ਨੂੰ ਹੋਰ ਮਜ਼ਬੂਤ ਕਰਨ ਦਾ ਮੌਕਾ ਮਿਲਿਆ, ਮੈਂ ਇਸ ਦੇ ਲਈ ਹਰ ਸੰਭਵ ਕੋਸ਼ਿਸ਼ ਕਰਦਾ ਰਹਿਣਾ ਗਾ। ਪ੍ਰਧਾਨ ਮੰਤਰੀ ਨੇ ਕਿਹਾ ਕਿ ਸਾਡੇ ਗੁਰੂਆਂ ਨੇ ਸਾਨੂੰ ਹਿੰਮਤ ਤੇ ਸੇਵਾ ਦਾ ਉਪਦੇਸ਼ ਦਿੱਤਾ ਗਾ ਔਰ ਉਹ ਕਹਿੰਦੇ ਮਿਹਨਤ ਦੇ ਨਾਲ ਸਫਲਤਾ ਪ੍ਰਾਪਤ ਕੀਤੀ ਹੈ ਅੱਜ ਦੇ ਨਵੇਂ ਭਾਰਤ ਦੀ ਭਾਵਨਾ ਜੀ। ਤੇ ਕਿਤੇ ਨਾ ਕਿਤੇ ਗਿੱਲ ਸਾਹਿਬ ਇਉਂ ਲੱਗਦਾ ਗਾ ਕਿ
ਅੱਜ ਜਿਵੇਂ ਭਾਰਤੀ ਜਨਤਾ ਪਾਰਟੀ ਦੇ ਉੱਤੇ ਇਹ ਦੋਸ਼ ਲੱਗ ਰਹੇ ਨੇ ਕਿ ਧਾਰਮਿਕ ਘੱਟ ਗਿਣਤੀਆਂ ਦੇ ਖਿਲਾਫ਼ ਵਰਕ ਕਰ ਰਹੀ ਹੈ। ਦੇਸ਼ ਦੇ 108 ਦੇ ਲਗਭਗ ਸਾਬਕਾ ਬਿਊਰੋਕਰੇਟਸ IAS IPS ਅਫਸਰਾਂ ਨੇ ਚਿੱਠੀ ਲਿਖੀ ਆ ਪਿਛਲੇ ਦਿਨਾਂ ਦੇ ਵਿੱਚ। ਦੁਨੀਆ ਭਰ ਦੇ ਵਿੱਚੋਂ ਬਹੁਤ ਸਾਰੇ ਡੈਮੋਕਰੇਟਿਕ ਲੋਕ ਬੋਲ ਰਹੇ ਨੇ ਇਸ ਗੱਲ ਨੂੰ ਲੈ ਕੇ, ਤਾਂ ਮੈਨੂੰ ਲੱਗਦਾ ਕਿ ਸਿੱਖ ਭਾਈਚਾਰੇ ਨੂੰ ਜਿਹੜਾ ਨੇੜੇ ਲਾ ਕੇ BJP ਇਹ ਦੱਸਣਾ ਚਾਹੁੰਦੀ ਹੈ ਕਿ ਅਸੀਂ ਧਾਰਮਿਕ ਘੱਟ ਗਿਣਤੀਆਂ ਦੇ ਨਾਲ ਲਗਾਅ ਵੀ ਰੱਖਦੇ ਹਾਂ। ਜੀ ਗੱਲ ਇਹ ਆ ਜੀ ਕਿ 29 ਅਪ੍ਰੈਲ ਲਈ ਜਿਹੜਾ ਖਾਲਿਸਤਾਨ ਦਾ ਐਲਾਨਨਾਮਾ ਦਿਵਸ ਹੈ, 29 ਅਪ੍ਰੈਲ ਨੂੰ ਹੀ ਰਾਤ ਦਾ ਖਾਣਾ ਮੋਦੀ ਉਹਨਾਂ ਦੇ ਗ੍ਰਹਿ ਦੇ ਵਿੱਚ ਸੀ ਜਿਹ 'ਚ ਦੁਨੀਆ ਭਰ ਤੋਂ ਸਿੱਖ ਪਹੁੰਚੇ ਸੀ। ਸੋ ਅੱਜ ਦੇ ਦਿਨ ਇਹਦੇ ਕਰਕੇ ਹੀ ਉਹ ਮਾਰਚ ਸ਼ਿਵ ਸੈਨਾ ਨੇ ਇਸ ਦੇ ਖਿਲਾਫ਼ ਕੀਤਾ। ਕਈ ਚੀਜ਼ਾਂ ਅੱਜ ਦੇ ਦਿਨ ਰਲਦੀਆਂ ਨੇ। 29 ਅਪ੍ਰੈਲ 1986 ਨੂੰ ਬਹੁਤ ਵੱਡਾ ਇਕੱਠ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁੱਖ ਹੋਇਆ ਸੀ, ਦੁਨੀਆ ਭਰ ਦੇ ਸਿੱਖ ਉਹਦੇ 'ਚ ਪਹੁੰਚੇ ਸੀ। ਤਸਵੀਰਾਂ ਜਿਹੜੀਆਂ ਹੁਣ ਵੀ ਵੇਖੀਆਂ ਜਾ ਸਕਦੀਆਂ ਨੇ। ਸੋ ਬਹੁਤ ਚੀਜ਼ਾਂ ਇਕੱਠੀਆਂ ਨੇ ਅਤੇ ਸੋਮਵਾਰ ਆਪਾਂ ਸਵੇਰੇ ਮਿਲਦੇ ਹਾਂ ਜੀ, ਫਿਰ 9:15। ਜੀ ਜੀ ਗਿੱਲ ਸਾਹਿਬ, ਵਿਸਥਾਰ ਸਾਹਿਤ ਇਸ ਵਿਸ਼ੇ ਦੇ ਉੱਤੇ ਆਪਾਂ ਸੋਮਵਾਰ ਨੂੰ ਗੱਲ ਕਰਾਂਗੇ। ਸੋ ਬਾਕੀ ਵਾਹਵਾ ਕੁਛ ਗਿੱਲ ਸਾਹਿਬ ਜੁੜਦਾ ਹੈਗਾ ਇਹ ਸਾਰੇ ਘਟਨਾਕ੍ਰਮ ਦੇ ਨਾਲ, ਇਹਨੂੰ ਗੌਰ ਨਾਲ ਦੇਖਣ ਦੀ ਲੋੜ ਆ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰੇ ਫਿਰ ਮਤਲਬ ਕਿਸ ਪਾਸੇ ਘਟਨਾਕ੍ਰਮ ਤੁਰ ਸਕਦਾ। ਜੀ ਧੰਨਵਾਦ ਜੀ, ਸ਼ੁਭ ਸ਼ਾਮਾਂ, ਆਪਣਾ ਖਿਆਲ ਰੱਖਿਓ, ਧੰਨਵਾਦ, ਸ਼ੁਕਰੀਆ ਜੀ। ਜਿਹੜੀ ਅਕਸਰ ਗੱਲ ਆਪਾਂ ਕਰਦੇ ਰਹੇ ਨੇ ਆਪਣੇ ਪ੍ਰੋਗਰਾਮਾਂ 'ਚ ਵੀ, ਪੰਜਾਬ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਹੈ ਹਿੰਦੂ ਸਿੱਖ ਦੀ, ਉਹ ਕਦੇ ਨਹੀਂ ਟੁੱਟਦੀ। ਹਰੀਸ਼ ਸਿੰਗਲੇ ਦਾ ਖਾਲਿਸਤਾਨ ਦੇ ਖਿਲਾਫ਼ ਕੱਢਿਆ ਮੋਰਚਾ ਜਿਹੜਾ ਮਾਰਚ ਸੀ, ਉਹਦਾ ਫਿਰ ਮੁੜ ਕੇ ਇਕੱਠ ਦੇ ਵਿੱਚ ਹਰੀਸ਼ ਸਿੰਗਲੇ ਦੀ ਉਹ ਜਿਹੜੀ ਮਤਲਬ ਉਹਦੇ 'ਚ ਬਦਖੋਈ ਹੋਈ, ਉਹਦੀ ਕਾਰ 'ਤੇ ਵੀ ਪਥਰਾਓ ਹੋਇਆ ਪਟਿਆਲੇ ਦੇ ਵਿੱਚ। ਜਿੰਨੀਆਂ ਹਿੰਦੂ ਜਥੇਬੰਦੀਆਂ, ਖਾਸ ਤੌਰ 'ਤੇ ਸ਼ਿਵ ਸੈਨਾ ਨੇ ਇਹ ਗੱਲ ਕਿਹਾ, ਕਹਿੰਦੇ ਸਾਡਾ ਇਹ ਨਾਲ ਕੋਈ ਮਤਲਬ ਨਹੀਂ ਹੈ, ਇਹ ਕੱਢਿਆ ਹੋਇਆ ਬੰਦਾ ਸਾਡਾ। ਸ਼ੁਕਲਾ ਜੀ ਨਾਲ ਹੁਣ ਗੱਲਬਾਤ ਕਰਦੇ ਹਾਂ ਅਸੀਂ ਮਦਰ ਇੰਡੀਆ ਤੋਂ ਸ਼ੁਕਲਾ ਜੀ, ਬਹੁਤ ਲੰਮੇ ਸਮੇਂ ਤੋਂ, 4 ਦਹਾਕਿਆਂ ਤੋਂ ਵੱਧ ਦਾ ਸਮਾਂ ਹੋ ਗਿਆ ਜੀ, ਉਹਨਾਂ ਨੇ ਸਾਡੀ ਜਿਹੜੀ ਖਾਸ ਮਾਰਕੀਟ ਜਿਸ ਨੂੰ ਜਿਹਦੇ 'ਤੇ ਹਰ ਇੱਕ ਜਿਹੜਾ ਜਾਣਾ ਚਾਹੁੰਦਾ ਸੀ, 49 ਅਤੇ ਮੇਨ ਉੱਥੇ ਹੀ ਡੇਰੇ ਲਾਏ ਹੋਏ ਨੇ, ਅਤੇ ਮਦਰ ਇੰਡੀਆ ਤੋਂ ਸ਼ੁਕਲਾ ਜੀ ਮੇਰੇ ਨਾਲ ਨੇ। ਸ਼ੁਕਲਾ ਜੀ ਸਵਾਗਤ, ਸਤਿ ਸ਼੍ਰੀ ਅਕਾਲ। ਹਾਂਜੀ ਭਾਅ ਜੀ, ਤੁਹਾਨੂੰ ਅਤੇ ਪ੍ਰੋਗਰਾਮ ਸੁਣਨ ਵਾਲੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਵੀ ਸਤਿ ਸ਼੍ਰੀ ਅਕਾਲ ਜੀ। ਅੱਛਾ ਜੀ, ਕਿੰਨੇ ਸਾਲ ਹੋ ਗਏ ਜਦ ਰੈਸਟੋਰੈਂਟ ਖੋਲ੍ਹਿਆ ਸੀ? ਹਾਂਜੀ, ਹੁਣ ਰੈਸਟੋਰੈਂਟ ਤਾਂ ਖੋਲ੍ਹਿਆ ਸੀ 29 ਅਕਤੂਬਰ 1973, ਔਰ ਉਸ ਤੋਂ ਬਾਅਦ ਫਿਰ ਮੈਂ 1988 ਦੇ ਵਿੱਚ ਬੰਬੇ ਸਟਰੀਟ ਨੂੰ ਅਸੀਂ ਬੰਦ ਕਰਤਾ ਸੀ। ਉਸ ਤੋਂ ਬਾਅਦ ਫਿਰ ਅਸੀਂ ਹੋਲਸੇਲ 'ਚ ਆ ਗਏ ਸੀਗੇ ਨਰੇਸ਼ ਫੂਡ ਦੇ ਵਿੱਚ, ਜਿਹਦੇ ਵਿੱਚ ਸਾਰੀਆਂ ਆਈਟਮਾਂ ਜਦ ਤੋਂ ਅਸੀਂ ਦੇ ਰਹੇ ਹੈਗੇ। 42 ਸਾਲ ਹੋ ਗਏ ਜੀ, ਹੋ ਜਾਣੇ। ਹਾਂਜੀ, 49 ਈਅਰਸ 29 ਅਕਤੂਬਰ ਨੂੰ ਮੈਨੂੰ ਬਿਜ਼ਨਸ 'ਚ ਹੋ ਜਾਣੇ ਆ ਜੀ, ਇਸ ਸਾਲ 29 ਅਕਤੂਬਰ ਨੂੰ, ਅਤੇ ਫਿਰ ਅਗਲੇ ਸਾਲ ਆਪਾਂ 50ਵੀਂ ਐਨੀਵਰਸਰੀ ਵੀ ਮਨਾਵਾਂਗੇ। 49 ਸੋਰੀ। ਹਾਂਜੀ, ਅੱਛਾ, ਤੇ ਫਿਰ ਸਾਲ ਰਹਿ ਗਿਆ, ਅਗਲੇ ਸਾਲ ਫਿਰ ਅਗਲਾ ਸਾਲ ਸਾਰਾ ਫਿਰ ਸੈਲੀਬ੍ਰੇਸ਼ਨ ਦਾ ਹੋਣਾ। ਹਾਂਜੀ, ਪੂਰਾ ਸਾਲ ਬਣਾਵਾਂਗੇ, ਇੱਕ ਹਫ਼ਤਾ 2 ਹਫ਼ਤੇ ਨਹੀਂ, ਪੂਰਾ ਸਾਲ ਹੀ ਸੈਲੀਬ੍ਰੇਟ ਆਪਾਂ ਸੈਲੀਬ੍ਰੇਟ ਕਰਾਂਗੇ ਜੀ। ਠੀਕ ਹੈ ਸ਼ੁਕਲਾ ਜੀ, ਸ਼ੁਰੂਆਤ ਕਰੀਏ ਜੀ ਖਾਸ ਤੁਹਾਡੇ, ਜਿਵੇਂ ਨਰੇਸ਼ ਫੂਡ ਦੇ ਵਿੱਚ ਉਹ ਚੀਜ਼ਾਂ ਲੈ ਕੇ ਆਉਂਦੀਆਂ ਜਿਹੜੀਆਂ ਇੱਥੇ ਹੈ ਨਹੀਂ ਸੀ, ਉਸੇ ਤਰ੍ਹਾਂ ਹੀ ਜਿਹੜਾ ਖਾਸ ਤੁਹਾਡਾ ਹੇਅਰ ਡਾਈ ਸ਼ੈਂਪੂ ਆ ਜੀ, ਉਹਦੇ ਬਾਰੇ ਦੱਸੋ ਫਿਰ। ਹਾਂਜੀ, ਹੇਅਰ ਡਾਈ ਸ਼ੈਂਪੂ ਦੱਸਦੇ ਹਾਂ ਆਪਾਂ। ਉਸ ਤੋਂ ਪਹਿਲਾਂ ਇੱਕ ਮੈਂ ਜ਼ਰੂਰ ਦੱਸਣਾ ਚਾਹੁੰਦਾ ਹੈਗਾ ਕਿ ਜਿਹਨਾਂ ਭੈਣ ਭਰਾਵਾਂ ਨੂੰ ਐਲਰਜੀ ਪ੍ਰੋਬਲਮ ਹੈਗੀ ਆ, ਕੋਈ ਵੀ ਹੇਅਰ ਡਾਈ ਉਹ ਯੂਜ਼ ਨਹੀਂ ਕਰ ਸਕਦੇ, ਉਹਨਾਂ ਵਾਸਤੇ ਅਸੀਂ ਇੱਕ ਸਪੈਸ਼ਲ ਪਾਊਡਰ ਬਣਾਇਆ ਹੈਗਾ। ਇਹ ਮਹਿੰਦੀ ਵਾਂਗੂ ਲਾਉਣਾ ਪੈਂਦਾ ਹੈਗਾ, ਲੇਕਿਨ ਇਹ ਮਹਿੰਦੀ ਨਹੀਂ ਹੈ, ਸਪੈਸ਼ਲ ਪਾਊਡਰ ਹੈਗਾ। ਇਹਨੂੰ ਤੁਸੀਂ ਲਾਸਟ ਵੀਕ ਇੱਕ 2 ਭੈਣਾਂ ਦਾ ਫੋਨ ਆਇਆ ਸੀ ਵੀ ਅਸੀਂ ਯੂਜ਼ ਕੀਤਾ ਸੀ, ਸਾਡਾ ਰੰਗ ਨਹੀਂ ਚੜਿਆ, ਪਰ ਸਾਨੂੰ ਐਲਰਜੀ ਪ੍ਰੋਬਲਮ ਕੋਈ ਨਹੀਂ ਹੋਈ। ਐਲਰਜੀ ਪ੍ਰੋਬਲਮ ਉਹਨਾਂ ਭੈਣ ਭਰਾਵਾਂ ਨੂੰ ਹੁੰਦੀ ਆ
ਜਿਹੜੇ ਆਪਾਂ ਪਹਿਲਾਂ ਕੈਮੀਕਲ ਯੂਜ਼ ਕੀਤੇ ਹੈਗੇ ਆ ਉਹ ਤਾਂ ਉਹਨਾਂ ਦੀ ਹੁਣ ਸਕਿਨ ਟੋਲਰੇਟ ਨਹੀਂ ਕਰਦੀ, ਕੋਈ ਵੀ ਪ੍ਰੋਡਕਟ ਯੂਜ਼ ਕਰਦੇ ਤਾਂ ਉਹਨਾਂ ਨੂੰ ਪ੍ਰੋਬਲਮ ਆ ਜਾਂਦੀ ਹੈਗੀ ਆ। ਇਸ ਕਰਕੇ ਤੁਸੀਂ ਜਿਹਨਾਂ ਵੀ ਭੈਣ ਭਰਾਵਾਂ ਨੂੰ ਪ੍ਰੋਬਲਮ ਹੈਗੀ ਆ, ਪਲੀਜ਼ ਮੇਕ ਸ਼ੋਰ ਤੁਸੀਂ ਕਰੋ ਕਿ ਤੁਸੀਂ ਇਹ ਮਦਰ ਇੰਡੀ ਦਾ ਪਾਊਡਰ ਹੈਗਾ, ਹਰਬਲ ਹੇਅਰ ਡਾਈ ਪਾਊਡਰ ਹੈਗਾ, ਇਹਨੂੰ ਆਕਸੀ 99 ਵੀ ਕਹਿੰਦੇ ਹੈਗੇ ਆ, ਔਰ ਇਹ ਮਹਿੰਦੀ ਵਾਂਗੂ ਲਾਉਣਾ, ਲੇਕਿਨ ਮਹਿੰਦੀ ਨਹੀਂ ਹੈਗੀ। ਅਗਰ ਤੁਸੀਂ ਅੱਛਾ ਰਿਜ਼ਲਟ ਚਾਹੁੰਦੇ ਆ ਤਾਂ ਤੁਸੀਂ ਇਹਨੂੰ ਇੱਕ ਘੰਟਾ ਪਹਿਲਾਂ ਭੇ ਕੇ ਰੱਖ ਦਿਓ ਕੋਸੇ ਜਿਹਾ ਪਾਣੀ ਦੇ ਵਿੱਚ, ਔਰ ਉਸ ਤੋਂ ਬਾਅਦ ਤੁਸੀਂ 30-35 ਮਿੰਟ ਲਾਓ ਅਤੇ ਬਾਲ ਧੋ ਦਿਓ, ਤੁਹਾਡਾ ਰੰਗ ਵੀ ਡਾਰਕ ਬਰਾਊਨ ਕਲਰ ਆਏਗਾ ਔਰ ਤੁਹਾਨੂੰ ਐਲਰਜੀ ਪ੍ਰੋਬਲਮ ਨਹੀਂ ਹੋਏਗੀ, ਤੁਸੀਂ ਅੱਖਾਂ ਮਿਟ ਕੇ ਲਾ ਸਕਦੇ ਹੈਗੇ। ਅੱਛਾ ਜੀ, ਅਤੇ ਬਾਕੀ ਜਿਹੜੇ ਇੱਕ ਹੋਰ ਥੋੜ੍ਹੀ ਜਿਹੀ ਸੁਝਾਅ ਆਇਆ ਉਹ ਇਹ ਆ, ਕਹਿੰਦੇ ਵੀ ਜੇ ਥੋੜ੍ਹਾ ਜਿਹਾ ਜੇ ਵੱਧ ਸਮਾਂ ਲੱਗ ਜਾਂਦਾ, ਜ਼ਿਆਦਾ ਕਾਲਾ ਹੋ ਜਾਂਦਾ ਹੈ ਵਾਲਾਂ ਦਾ ਰੰਗ, ਉਹਦੇ ਲਈ ਕੁਛ ਹੋਰ ਸ਼ੇਡ ਵੀ ਲਿਆਉਂਦੇ ਆ ਜੀ, ਸੋਰੀ ਹੋਰ ਕਲਰ ਵੀ। ਹਾਂਜੀ, ਜਿਹੜੇ ਭੈਣ ਭਰਾ ਚਾਹੁੰਦੇ ਹੈ ਕਿ ਥੋੜ੍ਹਾ ਲਾਈਟ ਕਲਰ ਆਵੇ, ਉਹਨਾਂ ਵਾਸਤੇ ਹੁਣ ਬਹੁਤ ਚੋਇਸ ਹੈਗੀ। ਪਹਿਲਾਂ ਤਾਂ ਇੱਕੋ ਹੀ ਕਲਰ ਆਉਂਦਾ ਹੁੰਦਾ ਸੀ, ਡਾਰਕ ਬਰਾਊਨ ਅਤੇ ਨੈਚੁਰਲ ਬਲੈਕ, ਉਸ ਤੋਂ ਬਾਅਦ ਤਾਂ ਕੋਈ ਚੋਇਸ ਨਹੀਂ ਸੀਗੀ। ਹੁਣ ਤੁਸੀਂ ਇਹਦੇ ਵਿੱਚ ਡਾਰਕ ਬਰਾਊਨ ਦੇ ਵਿੱਚ ਹੀ 4 ਕਲਰ ਆਉਂਦੇ ਆ, ਡਾਰਕ ਬਰਾਊਨ ਲਾਈਟ, ਮੀਡੀਅਮ ਡਾਰਕ ਬਰਾਊਨ ਬਲੈਕ, ਇਹ 3 ਕਲਰ ਇਹਦੇ ਵਿੱਚ ਆਉਂਦੇ ਆ। ਇੱਕ ਨੈਚੁਰਲ ਬਲੈਕ ਆਉਂਦਾ ਹੈਗਾ, ਅਗਰ ਤੁਸੀਂ ਚਾਹੁੰਦੇ ਆ ਕਿ ਲਾਈਟ ਕਲਰ ਆਵੇ, ਤੁਸੀਂ ਗੋਲਡਨ ਬਰਾਊਨ ਵੀ ਮਿਕਸ ਕਰਕੇ ਵੀ ਯੂਜ਼ ਕਰ ਸਕਦੇ ਆ, ਜਾਂ ਚੈਸਟਨਟ ਕਲਰ ਬਹੁਤ ਵਧੀਆ ਕਲਰ ਹੈਗਾ, ਇਹ ਲਾਈਟ ਕਲਰ ਹੈਗਾ, ਔਰ ਤੁਸੀਂ ਮਹੋਗਨੀ, ਬਰਗੰਡੀ ਸਾਰੇ ਕਲਰ ਹੈਗੇ ਆ। ਤੁਸੀਂ ਅਗਰ ਲਾਈਟ ਚਾਹੁੰਦੇ ਆ, ਬਹੁਤਾ ਕਲਰ ਨਾ ਹੋਵੇ, ਤੁਸੀਂ ਮਦਰ ਇੰਡੀਆ ਦਾ ਡਾਰਕ ਬਰਾਊਨ ਲਾਈਟ ਲਓ। ਅਗਰ ਤੁਸੀਂ ਚਾਹੁੰਦੇ ਆ ਕਿ ਜੇ ਜ਼ਿਆਦਾ 7 ਮਿੰਟ ਤੋਂ ਬਾਅਦ 10-15 ਮਿੰਟ 20 ਮਿੰਟ ਤੁਸੀਂ ਲਾ ਕੇ ਰੱਖਦੇ ਹੈਗੇ ਆ, ਇੱਦਾਂ ਨਹੀਂ ਹੁੰਦਾ ਕਿ ਉਹ ਕਲਰ ਜ਼ਿਆਦਾ ਹੋ ਜਾਏ, ਕਿਉਂਕਿ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਜੋ ਹੋਣਾ ਉਹ 7 ਮਿੰਟ ਵਿੱਚ ਹੀ ਹੋ ਗਿਆ ਹੈਗਾ। ਇਸੇ ਕਰਕੇ ਮੈਂ ਹਮੇਸ਼ਾ ਕਹਿੰਦਾ ਅਗਰ ਤੁਸੀਂ ਹੇਅਰ ਡਾਈ ਯੂਜ਼ ਕਰ ਰਹੇ ਆ, 7 ਮਿੰਟਾਂ 'ਚ ਬਾਅਦ 8 ਮਿੰਟ ਬਾਅਦ ਧੋ ਦਿਓ। ਅਗਰ ਤੁਸੀਂ ਅੱਧਾ ਘੰਟਾ ਜਾਂ 20 ਮਿੰਟ ਰੱਖਦੇ ਆ, ਕਈ ਭੈਣ ਭਰਾ ਸੋਚਦੇ ਆ ਕਿ ਮੈਂ ਜ਼ਿਆਦਾ ਰੱਖੂੰਗਾ ਤਾਂ ਮੇਰੇ 5-7 ਦਿਨ ਜ਼ਿਆਦਾ ਨਿਕਲ ਜਾਊਂਗੇ, ਇੱਦਾਂ ਨਹੀਂ ਹੁੰਦਾ ਹੈਗਾ। ਤੁਸੀਂ ਬਿਲਕੁਲ 7 ਮਿੰਟਾਂ ਮਗਰੋਂ ਧੋ ਦਿਓ, ਅਗਰ 7 ਮਿੰਟ ਤੋਂ ਬਾਅਦ ਵੀ ਰੱਖਦੇ ਆ ਜਾਂ ਘੱਟ ਰੱਖਦੇ ਆ, ਨੁਕਸਾਨ ਨਹੀਂ ਜਾਂ ਫਾਇਦਾ ਵੀ ਕੁਛ ਨਹੀਂ ਹੋਣਾ ਹੈਗਾ। ਅੱਛਾ ਜੀ, ਇਸ ਦੇ ਨਾਲ ਹੀ ਜਿਹੜੀ ਐਲਰਜੀ ਦੀ ਆਪਾਂ ਗੱਲ ਕੀਤੀ, ਆਹ ਦਿਨਾਂ ਦੇ ਵਿੱਚ ਲੋਕ ਤੰਗ ਬਹੁਤ ਰਹਿੰਦੇ ਛਿੱਕਾਂ ਤੇ ਛਿੱਕਾਂ, ਇਹਦੀ ਹੁਣ ਦੇਸੀ ਦਵਾਈਆਂ ਦੀ ਵੀ ਆਪਾਂ ਗੱਲ ਕਰੀਏ ਜਿਹੜੀਆਂ ਲੈ ਕੇ ਆਉਂਦੇ ਹਾਂ। ਹਾਂਜੀ, ਆਪਾਂ ਪਹਿਲਾਂ ਤਾਂ ਗੱਲ ਕਰਦੇ ਹਾਂ ਓਇਲ ਦੀ, ਜਿਹੜੇ ਕਿ ਆਪਾਂ ਹੁਣ ਗਰਮੀ ਵੀ ਆ ਜਾਣੀ ਹੈਗੀ ਆ, ਆਪਣੀ ਸਕਿਨ ਡਰਾਈ ਹੋ ਜਾਂਦੀ ਹੈਗੀ ਆ, ਆਪਾਂ ਹਜੇ ਵੀ ਹੀਟ ਯੂਜ਼ ਕਰਦੇ ਹਾਂ, ਕਾਰ ਦੇ ਵਿੱਚ ਵੀ, ਘਰ ਵਿੱਚ ਵੀ, ਆਫਿਸ ਵਿੱਚ ਵੀ, ਤੁਹਾਡੀ ਸਕਿਨ ਡਰਾਈ ਹੋ ਜਾਂਦੀ ਆ। ਪਹਿਲਾਂ ਤੁਹਾਨੂੰ ਯਾਦ ਹੋਣਾ, ਬਹੁਤ ਸਮੇਂ ਪਹਿਲਾਂ ਦਾਦੀ ਮਾਂ ਨਾਨੀ ਮਾਂ ਤੁਹਾਨੂੰ ਪੱਟਾਂ 'ਚ ਬਹਾ ਲੈਂਦੇ ਸੀ ਕਿ ਤੁਹਾਡੇ ਕੇਸੀ ਦੇ ਵਿੱਚ ਪੂਰਾ ਤੇਲ ਲਾਉਂਦੀ ਹੁੰਦੀ ਸੀਗੀ, ਔਰ ਤੁਸੀਂ ਆਪ ਵੀ ਪੂਰੇ ਸਰੀਰ ਨੂੰ ਤੇਲ ਨਾਲ ਸਰੋਂ ਦਾ ਤੇਲ ਲੈ ਕੇ ਲਾਉਂਦੇ ਸੀ, ਫਿਰ ਨਹਾਉਂਦੇ ਸੀ ਕਿ ਤੁਹਾਡੀ ਸਕਿਨ ਡਰਾਈ ਨਹੀਂ ਹੁੰਦੀ। ਜਾਂ ਡਰਾਈ ਸਕਿਨ ਹੋ ਜਾਂਦੀ ਆ, ਉਹੀ ਕਈ ਪ੍ਰੋਬਲਮ ਦਾ ਕਾਜ਼ ਬਣਦੀ ਹੈਗੀ ਆ। ਤੁਸੀਂ ਮੇਕ ਸ਼ੋਰ ਕਰਿਆ ਕਰੋ ਵਾਲਾਂ ਵਿੱਚ ਤੁਹਾਡੀ ਸਿੱਕਰੀ ਪ੍ਰੋਬਲਮ ਇਸੇ ਕਰਕੇ ਆਉਂਦੀ ਆ, ਕਿਉਂਕਿ ਤੁਸੀਂ ਜਿਹੜੇ ਸ਼ੈਂਪੂ ਯੂਜ਼ ਕਰਦੇ ਹੈਗੇ ਆ ਉਹ ਕੈਮੀਕਲਸ ਵਾਲੇ ਹੁੰਦੇ ਹੈਗੇ ਆ। ਆਪਾਂ ਗਰਮ ਪਾਣੀ ਯੂਜ਼ ਕਰਦੇ ਹੈਗੇ ਹਾਂ ਬਹੁਤ ਜ਼ਿਆਦਾ, ਕੋਸ਼ਿਸ਼ ਕਰੋ ਕਿ ਤੁਸੀਂ ਜਦੋਂ ਸ਼ਾਵਰ ਲੈਂਦੇ ਆ ਘੱਟ ਪਾਣੀ ਗਰਮ ਯੂਜ਼ ਕਰੋ, ਤਾਂ ਕਿ ਤੁਹਾਡੇ ਜਿਹੜੇ ਬਾਲ ਦੇ ਵਿੱਚ ਸਿੱਕਰੀ ਪ੍ਰੋਬਲਮ ਜਾਂ ਬਾਲ ਝੜਦੇ ਜਾਂ ਟੁੱਟਦੇ ਉਹੀ ਵੱਡਾ ਕਾਰਨ ਹੈਗਾ। ਤੁਸੀਂ ਉਹਦੇ ਲਈ ਇੱਕ ਟੋਨਿਕ ਆਇਆ ਸਾਡੇ ਕੋਲ, ਤੁਸੀਂ ਆਪਣੇ ਪੂਰੇ ਸਰੀਰ ਨੂੰ ਵੀ ਲਾ ਸਕਦੇ ਹਾਂ, ਬਾਲਾਂ ਨੂੰ ਵੀ ਲਾ ਸਕਦੇ ਹਾਂ, ਉਹ ਤੁਸੀਂ ਮਦਰ ਇੰਡੀਆ ਦੇ ਸਟੋਰ 'ਤੇ ਆਓ, ਤੁਹਾਨੂੰ ਅਸੀਂ ਪੂਰੀ ਉਹਦੀ ਜਾਣਕਾਰੀ ਵੀ ਦੇਵਾਂਗੇ। ਅੱਛਾ ਜੀ, ਅਤੇ ਜਿਹੜੀਆਂ ਬਾਡੀ ਦੇ ਲਈ ਤੁਸੀਂ ਸਪਲੀਮੈਂਟ ਲੈ ਕੇ ਆਉਂਦੇ ਹੋ ਉਹ ਕਿਹੜੇ ਕਿਹੜੇ ਆ ਜੀ? ਹਾਂਜੀ, ਸਾਡੇ ਕੋਲ ਕਾੜਾ ਤਾਂ ਹਜੇ ਵੀ ਆਪਣੇ ਭੈਣ ਭਰਾ ਬਹੁਤ ਲਾਈ ਕਰਦੇ ਆ, ਤੁਹਾਡੇ ਗਲੇ ਵਿੱਚ ਖਾਰਸ਼ ਆ, ਤੁਹਾਡੇ ਹਾਜ਼ਮਾ ਸਿਸਟਮ ਥੋੜ੍ਹਾ ਠੀਕ ਨਹੀਂ ਆ, ਘੱਟ ਵੱਧ ਖਾ ਲੈਂਦੇ ਹੈਗੇ ਆ, ਤਾਂ ਤੁਹਾਨੂੰ ਗੈਸ ਪ੍ਰੋਬਲਮ ਹੈਗੀ ਆ, ਉਹਦੇ ਵਾਸਤੇ ਤੁਸੀਂ ਇਮਿਊਨਿਟੀ ਨੂੰ ਬੂਸਟ ਕਰਨਾ ਤਾਂ ਕਾੜਾ ਪੀਓ। ਕਾੜੇ ਦੇ ਵਿੱਚ ਅਸੀਂ 17 ਆਈਟਮਾਂ ਪਾਈਆਂ ਹੈਗੀਆਂ, ਕਾੜਾ ਹੀ ਪੀ ਲਓ, ਤੁਹਾਨੂੰ ਹੋਰ ਚੀਜ਼ਾਂ ਲੈਣ ਦੀ ਲੋੜ ਹੀ ਨਹੀਂ ਪੈਣੀ, ਕਿਉਂਕਿ ਕਾੜੇ ਦੇ ਵਿੱਚ ਅਸੀਂ ਬਹੁਤ ਆਈਟਮਾਂ ਪਾਈਆਂ ਜਿਹੜੀਆਂ ਕਿ ਔਰਗੈਨਿਕ ਹੈ। ਮੈਂ ਇੱਕ ਵਾਰ ਫਿਰ ਮੈਂਸ਼ਨ ਕਰ ਦਿੰਦਾ, ਕੱਢ ਦੇ ਵਿੱਚ ਤੁਸੀਂ ਇਹ 17 ਆਈਟਮਾਂ ਇਕੱਠੀਆਂ ਕਰਨੀਆਂ, ਉਹ ਵੀ ਔਰਗੈਨਿਕ, ਬਹੁਤ ਔਖੀਆਂ ਹੁੰਦੀਆਂ। ਸੌਂਫ ਆ, ਮਲੱਠੀ, ਬਨਕਸ਼ਾ, ਮਨੱਕਾ, ਜੀਰਾ, ਅਜਵੈਨ, ਕਾਲੀ ਮਿਰਚ, ਸੁੰਡ, ਧਨੀਆ, ਦਾਲਚੀਨੀ, ਹਲਦੀ, ਪੁਦੀਨਾ, ਗਲੋਏ, ਬੜੀ ਇਲਾਚੀ ਅਤੇ ਲੌਂਗ, ਇਹ ਸਾਰਾ ਕੁਛ ਇਹ ਵਿੱਚ ਪਾਇਆ ਆ। ਬੜਾ ਈਜ਼ੀ ਆ, ਤੁਸੀਂ ਕਿਸੇ ਟਾਈਮ ਵੀ, ਕਈ ਭੈਣ ਭਰਾ ਪੁੱਛਦੇ ਵੀ ਅਸੀਂ ਸਵੇਰੇ ਸ਼ਾਮ ਦੁਪਹਿਰੇ, ਕਿਸੇ ਟਾਈਮ ਵੀ ਯੂਜ਼ ਕਰ ਸਕਦੇ ਹਾਂ। 3 ਕੱਪ ਪਾਣੀ ਲਾਓ, 1/2 ਟੀਸਪੂਨ ਪਾਓ ਉਹਦੇ ਵਿੱਚ ਕਾੜੇ ਦਾ, ਜਦੋਂ ਕੱਢ ਕੇ 1.5 ਕੱਪ ਰਹਿ ਜਾਏ, ਤੁਸੀਂ ਆਰਾਮ ਨਾਲ ਚਾਹ ਵਾਂਗੂ ਭੁਣ ਕੇ ਪੀ ਲਓ, ਬਹੁਤ ਹੀ ਅੱਛਾ ਪ੍ਰੋਡਕਟ ਹੈਗਾ। ਅੱਛਾ ਜੀ, ਨਾਲ ਹੀ ਫਿਰ ਹੁਣ ਮਹਿਕਾਂ ਦੀ ਗੱਲ ਕਰ ਲਈਏ, ਘਰ ਦੀਆਂ ਅਤੇ ਸਰੀਰ ਵਾਲੀਆਂ।
हाँ जी बिल्कुल, मेकअप वास्ते मदर इंडिया की अगरबत्ती यूज कर सकते हैं, जिद 60 ओवर डिफरेंट फ्रैगनेंस के अगरबत्ती साढ़े को हैगी है, तुम ये कौन भी लै सकते हैं, चाहे लुबान या गूगल या तुलसी या जिहड़ी भी प्रोडक्ट तुम यूज करना चाहते हैं या फ्रैगनेंस यूज करना चाहते हैं, आके मदर इंडिया स्टोर से आओ, थोड़ा फ्री सैंपल भी दे दें, पहले ट्राई कर लो। और इस तो बाद साढ़े को मदर इंडिया के अतर हैगे है, जेडे कि अतर बिल्कुल पत्तियों तो कटे हुए है, ये चंदन रोज जैसमिन लैवेंडर सारे डिफरेंट फ्रैगनेंस हैगी है, तुम पहले टेस्ट कर लो आके मदर इंडिया स्टोर से आके, जो थोड़ा फ्रैगनेंस अच्छा लगता तुम यूज कर सकते हैं। अच्छा जी, ते मुश्कन बूटी? हाँ जी बिल्कुल, आप आतर की गल की हैगी, इस साढ़े को हर्बल प्रोडक्ट्स बहुत है, हर्बल प्रोडक्ट्स के 60 डिफरेंट साढ़े को पाउडर है, जब हल्दी मेथी अजवैन अजवैन का पाउडर हो, चाहे वह अर्जुना हो, चाहे वह त्रिफला हो, अश्वगंधा हो, सारे प्रोडक्ट्स थानू मिल जाते हैं, पर लैंड तो पहले तुम जरूर आके दसो भी तुम क्यों यूज करना चाहते, थानू पूरी फिर जानकारी देवे और किदा यूज करना है। बाकी साढ़ा स्टोर मंडे टू संडे 10 to 6 खोलते हैं, सिर्फ अभी ट्यूजडे बंद होंगे, तुम अमेरिका कैनेडा के किसी भी जगह पर बैठे है, थोड़े शहर या टाउन प्रोडक्ट साढ़ा नहीं मिलता, सानू कॉल करो, मिनिमम ऑर्डर दो, थानू असी घर डिलीवर करते हैं। कैनेडा के 3 days लगते बाय कैनेडा पोस्ट, और अमेरिका के 4 to 5 वर्किंग डेज थोड़ा समान थोड़े घर पहुँच जाता है। शुक्ला जी, अज का विचार सुना दो फिर। हाँ जी, अज का विचार इस तरह है जी, अज का विचार, जिस घर में बच्चों को प्यार, जननी का सत्कार और बड़े बुजुर्गों का सम्मान होता है, मैं करके पढ़ना, जिस घर में बच्चों को प्यार, जननी का सत्कार और बड़े बुजुर्गों का सम्मान होता है, उस घर में आनंद और खुशियों का वास होता है। वाह जी वाह, शुक्ला जी वाह जी वाह, धन्यवाद बहुत बहुत, थैंक यू। थैंक यू सो मच, सत श्री अकाल जी। शुक्ला जी कह रहे जेडे घर दे विच जवाकां नू प्यार, जननी जिहड़ी मां है, दादी ला लो, उहदा बहुत सत्कार ते सन्मान बजुर्गों का होंदा, वो घर दे विच फिर बल्ले बल्ले ही है। यूनाइटेड ट्रकर्स एसोसीएशन वालों सरदार गगन सिंह मेरे नाल ने कुछ खास जानकारी देनी चाहते ने कंटेनर ट्रकिंग इंडस्ट्री के बारे। गगन सिंह जी स्वागत, सत श्री अकाल। सत श्री अकाल जी, समा देने लई बहुत बहुत शुक्रिया जी, धन्यवाद जी। की खबर है जी? मेरी 1 July तो जिहड़े अपने ड्राइवर वीर काफी देर तो कंप्लेंट करते भी साढ़े रेट जो महंगाई के हिसाब नाल नहीं वधे, सो 1 July तो जिहड़ा उन्हां दा रेट है जिन्हां दा 1 साल तो वध दा तजर्बा तकरीबन सारिया दा हुण तां साल तो वध दा ही आ, $28.88 पर आवर 1 July तो हो जाणे जी ड्राइवर दे इस इंडस्ट्री चो ट्रकिंग ट्रक ड्राइवर वीर जेड़े वो घर नू ले जा रहे आ, ते नाल जेड़े ओनर ऑपरेटर आ आवरली जेड़े काम करदे आ उन्होंने $64.93 मिलते हैं जी, जिहड़े शुरू हो गए वो 1 July तो ही वह भी शुरू हो गए। सो जे अज का फ्यूल सरचार्ज देखिए तो 40% आ, जे उदन तक 40% रहिंदा आ, ते $91 पर आवर जिन्हों के अपने ट्रक आ उन्होंने आवरली मिलेंगे। ये सिर्फ जिहड़ा बदलाव हुआ जी, ये सिर्फ जिहड़े आवरली काम करदे आ उहनां लई आ, ट्रिपां आणे लई पहले जिहड़ा $25 लास्ट टाइम जदों एक्स्ट्रा मिल गया सी जी। गल सर, ते इहनां दे विच जिहड़े ओनर ऑपरेटर ने ते जिहड़े ड्राइवर ने, इहनां दे खास तौर ते ड्राइवर जिहड़े चिरां दे ने, उहनां नूं सताब्दी उहनां दी कुछ हो रही आ आउण वाले समें च, प्रायोरिटी कोई होएगी, उहनां नूं टैग वगैरह मिलणगे? गिल साहब हाँ जी, कल मेरी कमिश्नर हुणा नाल गलबात भी हुई आ, आने वाले दिनों दे विच साडी फेस टू फेस मीटिंग भी है जी। सो जिवें आपां लास्ट टाइम आपां अपने प्रोग्राम च अनाउंस कीता सीगा भी जिहड़े अगले टैग आ ना जिहड़े वीर इस इंडस्ट्री दे विच काफी सालां तो काम कर रहे उहनां नूं ही मिलणगे। ईवन जिहड़ा असीं ड्राइवर लिस्ट जिहड़ी ड्राइवर रजिस्ट्री उहदा नां असीं प्रपोज कीता UTA दे बिहाफ ते, जिन्ने ड्राइवर वीर इस इंडस्ट्री च काम करते हैं वह सारिया का ना एक रजिस्ट्री के प्लस, जो दूजी गल असी अपने वालों कहा भी जे साडे वालों कोई गलत करता है
ਉਹ ਵੀ ਪੀਨਲਾਈਜ਼ ਹੋਣ ਵੀ ਇਹ ਨਹੀਂ ਵੀ ਤੁਸੀਂ ਕੰਪਨੀ ਦੇ ਦਬਾਅ ਥੱਲੇ ਆ ਕੇ ਤੇ ਤੁਸੀਂ ਜੋ ਮਰਜ਼ੀ ਕਰੀਓ ਵੀ ਜੇ ਜੇ ਰੂਲ ਜਾਂ ਸੈਟ ਜੇ ਰੂਲ ਅਸੀਂ ਬਣਾਉਣੇ ਅਸੀਂ ਦੋਨੇ ਪਾਸਿਆਂ ਤੋਂ ਫੇਅਰ ਬਣਾਵਾਂਗੇ ਪਰ ਜੇ ਇਹਨੂੰ ਓਵਰਆਲ ਇਨ ਕੈਨੇਡਾ ਦੇਖੀਏ ਨਾ ਤੇ ਲੈਜਿਸਲੇਟਡ ਇੰਡਸਟਰੀ ਇਕੱਲੀ ਇਹੀ ਆ ਮੈਨੂੰ ਨੀ ਲੱਗਦਾ ਵੀ ਕਿਸੇ ਵੀ ਹੋਰ ਜਗ੍ਹਾ ਜਿਹੜੇ ਡਰਾਈਵਰ ਵੀਰਾਂ ਨੂੰ $30 ਦੇ ਨੇੜੇ ਤੇੜੇ ਜਿਹੜਾ ਲੈਜਿਸਲੇਟਡ ਰੇਟ ਹੋਵੇ ਜਿਹੜਾ ਪੱਕਾ ਮਿਲਦਾ ਹੈ ਤੇ ਹੋਰ ਕੁਛ ਕੋਈ ਖਬਰ ਦੇਣੀ ਚਾਹੋ ਇੰਡਸਟਰੀ ਬਾਰੇ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਅੱਜ ਤੁਹਾਡਾ ਵੀ ਤੁਹਾਡਾ ਧੰਨਵਾਦ ਦਿਲੋਂ ਵੀ ਆਪਾਂ ਬੜੇ ਸਾਲਾਂ ਤੋਂ ਇਹ ਜਿਹੜਾ ਬੀੜਾ ਚੱਕਿਆ ਸੀਗਾ ਨੌਵੇਂ ਸਾਲ ਦੇ ਵਿੱਚ ਆਪਾਂ ਇੰਟਰ ਹੋ ਗਏ ਹਾਂ ਸੋ ਗੁਰੂ ਪਾਤਸ਼ਾਹ ਦੀ ਕਿਰਪਾ ਜਿਹਨਾਂ ਨੇ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਸ ਲੈਵਲ ਤੇ ਸਾਨੂੰ ਲੈ ਕੇ ਆਏ ਆ ਤੇ ਤਕਰੀਬਨ ਜੇ ਓਵਰਆਲ ਦੇਖੀਏ ਤਾਂ ਸਾਡੀ ਕਮਿਊਨਿਟੀ ਇਹਨੂੰ ਹੁਣ ਡੋਮੀਨੇਟ ਕਰਦੀ ਹੈ 90-95% ਦੇ ਨੇੜੇ ਅਸੀਂ ਇਸ ਇੰਡਸਟਰੀ ਦੇ ਵਿੱਚ ਹਾਂ ਸੋ ਹੋਰ ਅਸੀਂ ਅਸੀਂ ਵਾਅਦਾ ਕਰਦੇ ਹਾਂ ਗੁਰੂ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਵੀ ਹੋਰ ਵੀ ਇਸ ਇੰਡਸਟਰੀ ਦੇ ਲਈ ਜੋ ਵੀ ਬਿਹਤਰ ਅਸੀਂ ਕਰ ਸਕਾਂਗੇ ਅਸੀਂ ਜ਼ਰੂਰ ਕਰਾਂਗੇ ਧੰਨਵਾਦ ਤੇ ਸ਼ੁਭ ਸ਼ਾਮ ਸਜ਼ਾ ਹੋਈ ਆ ਤੁਸੀਂ ਇਹ ਵੇਖੋ ਵਿੰਬਲਡਨ ਚੈਂਪੀਅਨ ਤੇ ਬੈਂਕਰਪਸੀ ਕੀਤੀ ਤੇ 2.5 million ਦੇ ਕਰੀਬ ਪਾਉਂਡ ਇੱਧਰ ਉੱਧਰ ਕਰ ਦਿੱਤੇ 2.5 years ਦੀ ਸਜ਼ਾ ਹੁਣ ਬੰਦੇ ਦਾ ਕਿਤੇ ਹਾਬੜਾ ਮੁੱਕਦਾ ਹੈ ਇਹ ਨਹੀਂ ਮੁੱਕਦਾ ਗੱਲ ਇਹ ਹੈ ਕਿ ਜਿਹੜਾ 2 number ਦਾ ਪੈਸਾ ਅੱਜ ਕੱਲ੍ਹ ਦੁਨੀਆ 'ਚ ਫਲ ਬਹੁਤ ਰਿਹਾ ਆਲੇ ਦੁਆਲੇ ਤੁਸੀਂ ਪੜ੍ਹਿਓ ਖਬਰਾਂ ਆਲੇ ਦੁਆਲੇ ਕਿਹੜੀਆਂ ਚੱਲ ਰਹੀਆਂ ਨੇ ਖਾਸ ਤੌਰ 'ਤੇ ਸਰੀ ਦੇ ਵਿੱਚ ਅਤੇ ਉਸ ਨੂੰ ਵੇਖ ਕੇ ਅਗਲਾ ਕਹਿੰਦਾ ਦੇਖ ਤਾਂ ਸਹੀ ਇਹਨੂੰ ਕੀ ਹੋ ਗਿਆ ਇਹਨੂੰ ਕੀ ਸਰਕਾਰਾਂ ਨੇ ਕਰ ਲਿਆ ਮੈਨੂੰ ਕੀ ਕਰ ਲਓ ਪਰ ਇਹ ਨਹੀਂ ਕਹਾਣੀ ਹੈ ਸੂਈ 12 6 'ਤੇ ਖੜ੍ਹਦੀ ਹੈ ਇੱਕ ਦਿਨ ਆ ਕੇ ਸਮਾਂ ਸਮਾਂ ਸਮਰੱਥ ਹੈ ਉਹੀ ਅਰਜਨ ਦੇ ਬਾਣ ਹੈ ਉਹੀ ਅਰਜਨ ਦੇ ਹੱਥ ਹੈ ਸੋ ਇਹ ਨਹੀਂ ਬੋਰਿਸ ਬੈਕਰ ਨੇ ਜਾਣ ਕੇ ਬੈਂਕਰਪਸੀ ਕੀਤੀ ਉਹਨਾਂ ਦੇ ਕ੍ਰੈਡਿਟਰ ਜਿਹੜੇ ਸੀ 50 million ਦੇ ਕਰੀਬ ਉਹਨਾਂ ਦਾ ਇੱਧਰ ਉੱਧਰ ਕਰਨ ਦਾ ਅਤੇ ਫਿਰ ਬੈਂਕਰਪਸੀ ਕਰਨ ਦਾ ਅਤੇ ਹੁਣ 2.5 years ਦੀ ਸਜ਼ਾ ਉਸ ਨੂੰ ਹੋਈ ਹੈ 54 years ਦੀ ਉਮਰ ਹੈ ਕੁਛ ਖਬਰਾਂ ਦੇ ਦਿਆਂ ਕਿ ਲਿੰਡਨ ਗੁਰਦੁਆਰਾ ਸਾਹਿਬ ਜਿਹੜਾ ਪਰਸੋਂ ਨੂੰ ਨਗਰ ਕੀਰਤਨ ਹੈ 1 ਨੂੰ ਅੱਜ 29 ਹੈ 1 ਨੂੰ ਉੱਥੇ ਨਗਰ ਕੀਰਤਨਾਂ 'ਤੇ ਖੁੱਲ੍ਹਾ ਸੱਦਾ ਸਾਰੀ ਕਮਿਊਨਿਟੀ ਨੂੰ ਦਿੱਤਾ ਕਿਉਂਕਿ ਸਰੀ ਐਬਸਫੋਰਡ ਦੀ ਕਮਿਊਨਿਟੀ ਅਤੇ ਲੋਅਰ ਮੇਨਲੈਂਡ ਦੀ ਕਮਿਊਨਿਟੀ ਸਾਰਾ ਭਾਈਚਾਰਾ ਲਿੰਡਨ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦਾ ਗੁਰਦੁਆਰਾ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਮੇਰੇ ਖਿਆਲ ਪਹਿਲੀ ਇਹੋ ਜਿਹੀ ਹੋਣੀ ਹੈ ਜਿੱਥੇ ਇੱਕ ਦੂਜੇ ਨੂੰ ਧੱਕੇ ਨਾਲ ਕਹਿੰਦੇ ਨੇ ਤੂੰ ਪ੍ਰਧਾਨ ਬਣ ਤੂੰ ਪ੍ਰਧਾਨ ਬਣ ਸੰਗਾ ਸਾਹਿਬ ਅਤੇ ਹੋਰ ਸਾਰਿਆਂ ਨੇ ਰਲ ਕੇ ਉਸ ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ ਅਤੇ ਕਰਵਾਈ ਗੁਰੂ ਨੇ ਕਿਰਪਾ ਕਰਕੇ ਅਤੇ ਹੋਰ ਵੀ ਜਿਹੜੇ ਆਲੇ ਦੁਆਲੇ ਫਾਰਮਰ ਸੀ ਉਹਨਾਂ ਨੇ ਬਹੁਤ ਮਿਹਨਤ ਕਰਕੇ ਉਸ ਗੁਰਦੁਆਰਾ ਸਾਹਿਬ ਦੀ ਸੇਵਾ ਕੀਤੀ ਸ਼੍ਰੀ ਮਹਿੰਦਰ ਸਿੰਘ ਸੰਘਾ ਉਹਨਾਂ ਦੀ ਸਾਰੀ ਟੀਮ ਅਤੇ ਇਹ ਨਗਰ ਕੀਰਤਨ 1 ਨੂੰ ਆ ਐਤਵਾਰ ਨੂੰ ਨਾਲ ਹੀ ਸੋਨੀ ਸਿੱਧੂ ਵਕੀਲਾਂ ਵਾਲਾ ਸਿੱਧੂ ਪਰਿਵਾਰ ਜਿਹੜਾ ਉਸ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਸੋਨੀ ਦੇ ਸਤਿਕਾਰਯੋਗ ਨਾਨਾ ਜੀ ਸਰਾਜ ਜਸਵੰਤ ਸਿੰਘ ਧਾਲੀਵਾਲ ਜਿਨ੍ਹਾਂ ਦਾ ਪਿਛਲਾ ਪਿੰਡ ਬਿਲਾਸਪੁਰ ਸਵਰਗਵਾਸ ਹੋ ਗਿਆ ਬਹੁਤ ਚਿਰਾਂ ਦੇ ਐਬਸਪੁਰ 'ਚ ਰਹਿੰਦੇ ਸੀ ਬਜ਼ੁਰਗ ਅਤੇ 25 April ਨੂੰ ਉਹਨਾਂ ਦਾ ਜਿਹੜਾ ਸੰਸਕਾਰ 25 April ਨੂੰ ਸਵਰਗਵਾਸ ਹੋਏ ਨੇ 1 May ਨੂੰ ਸਵਰਗ ਉਹਨਾਂ ਦਾ ਜਿਹੜਾ ਸੰਸਕਾਰ ਆ 12:30 ਫਰੇਜ਼ਰ ਹਾਲ ਫਿਊਨਰਲ ਫਰੇਜ਼ਰ ਰਿਵਰ ਫਿਊਨਰਲ ਹਾਲ ਐਬਸਪੁਰ ਅੰਤਮ ਅਰਦਾਸ ਖਾਲਸਾ ਦੀਵਾਨ ਸੁਸਾਇਟੀ 2:00 ਸਰਾਜ ਜਸਵਿੰਦਰ ਸਿੰਘ ਧਾਲੀਵਾਲ ਨਾਲ ਤੁਸੀਂ ਗੱਲਬਾਤ ਕਰ ਲਿਓ 7789082061 7789082361 ਸਰਾਜ ਜਸਵੰਤ ਸਿੰਘ ਧਾਲੀਵਾਲ ਪਿਛਲੇ ਦਿਨੀ ਸਵਰਗਵਾਸ ਹੋ ਗਏ ਵਪਾਰਕ ਸੰਦੇਸ਼ਾਂ ਤੋਂ ਬਾਅਦ ਅੱਜ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਆ ਮੁਖਤਿਆਰਨਾਮਾ ਕੀ ਹੈ ਕਿਸ ਤਰ੍ਹਾਂ ਮੁਖਤਿਆਰਨਾਮਾ ਉੱਥੇ ਪੰਜਾਬ ਦੇ ਵਿੱਚ ਲਿਖਾਇਆ ਜਾਂਦਾ ਅਤੇ ਉਹਦੇ ਵਿੱਚ ਕੀ ਲਿਖਾਇਆ ਜਾਂਦਾ ਜਿਹਨੂੰ ਤੁਹਾਡਾ ਤੁਹਾਨੂੰ ਪਤਾ ਨਹੀਂ ਲੱਗਦਾ ਇੱਕ ਪਰਿਵਾਰ ਦੀ ਸੱਚੀ ਘਟਨਾ ਬਿਲਕੁਲ ਬਲੈਤ 'ਚ ਰਹਿੰਦਾ 3 ਪੀੜ੍ਹੀਆਂ ਦਾ ਪਰਿਵਾਰ ਜਾਇਦਾਦ ਇੱਕ ਸ਼ਹਿਰ ਦੇ ਵਿੱਚ ਵੱਡੀ ਅਤੇ ਬਜ਼ੁਰਗਾਂ ਦੀ ਬਜ਼ੁਰਗ ਪੂਰੇ ਹੋ ਗਏ ਤਾਂ ਬਜ਼ੁਰਗ ਦੇ ਦੋਸਤ ਨੂੰ ਸਿਰਫ ਇਹ ਕਿਹਾ ਤੂੰ ਸਾਡੀ ਕੋਠੀ ਸ਼ਹਿਰ ਵਾਲੀ ਵੇਚ ਦੇ ਉਹਨੇ ਕੋਠੀ ਕੀ ਉਹਨੇ ਸਾਰਾ ਕੁਛ ਇਹ ਵਿੱਚ ਇਕੱਠਾ ਕਰ ਲਿਆ
40 45 किले जमीन ते होर शहर दी जमीन मख्तियार नामा आम बना लिया। मैं पढ़ के सुनाऊं थोनू की लिखा जाता है ते किन्ना जरूरी है कि तुसी अपने जिउंदे जी पंजाब दी जायदाद जे वेचनी है। मैं ये भी कहना जद तुसी अपने जन्म भोए दे विचों अपनी जायदाद वेचदे तुहाडा जन्म भोए ते हक खत्म हो जाता आने वाली पीढ़ियां दा तुसी आना जाना रोक दोगे। तो जे जिन्हें ये सोच लिया मैं वेचनी है जे इत्थे दे डालरां पौंडां नाल नहीं गल बनी भी ये लैके आनी है जायदाद अगले कोल बहुत आ लियानी भी जे कोई लियानी चाहे कोई अपने हर एक परिवार की मर्जी है तो उस दे लई अपने होंदे होंदे क्यों टो ये मख्तियार नावे पावर ऑफ अटॉर्नी जिहड़ियां मामे भूआ चाचे ताया दे पुत्तां नूं इधर उधर दोस्तों नूं दिने तां आपां है पर ये नहीं मैं कहता बीज कोई बूटा हरा नहीं उत्थे बहुत ने जिहड़े बिल्कुल गलत नहीं करते बहुत ने जिहड़े कागजां दी हेराफेरी करके फिर जिंदगी भर उत्थे जद गेड़े कढोगे तुसीं जाणा नहीं वह भोर भोर खाणगे। हुणे आ के दसदा मख्तियारनामा पावर ऑफ अटॉर्नी स्पेसिफिक ते इन जनरल ये किवें बनती है मख्तियारनामा खास किया सी कि एक घर वेचना तो आम लिखा लिया तो दस्तखत करते हो तो कुदरती उत्थों पंजाब चो आए परिवार ने किसी जी नूं पढ़ा लिया द बस फिर उन्होंने सामभ्या गया नहीं तो गई सी कहानी जायदाद इस परिवार की बलायत च रहिंदा परिवार तीन पीढ़ियां का तो बहुत ही विश्वास पात्र कॉलेज स्कूल्स के समय के दोस्त एक दोस्त आ गया बलायत च मिलते रहे जाते रहे शहर च कोठियां जायदादा 40-50 किले जमीन ये फलौर की घटना तो बस फिर बजुर्ग वह पूरे हो गए नाल दे दोस्त नूं अंकल दे तौर ते कहिंदे भेजो थोड़ी कोठी वेच दी है मैं पेपर भेजदा ते तुसीं इहदे नूं ते साइन कर दिओ। मख्तियारनामा आम बना के जद भेजता दस्तखत करते हुए अगली पीढ़ी नूं इत्थे वालिआं नूं की पता है पंजाबी च लिखिआ होइआ इत्थे वालिआं नूं की पता है जिन्हां नूं नहीं पता भी इह की है दस्तखत करते ते कुदरती किसे अपने रिश्तेदार नूं इत्थे पुछ बैठे कि आ भेजिआ वो रिश्तेदार पंजाब के कामों जानी से वह कहता सांभ लो गया काम थोड़ा सांभ लो। मख्तियारनामा आम जड़ा लिखाया गया उदेच भी असी अपने वालों परिवार का नाम लिख के ते फलौर का लिख के तहसील फलौर ते जलंधर ते अपने वालों अपने विश्वास पात्र ते उदा नाम लिख के ते अपना मख्तार आम मुकर्रर करते हैं ये अख्तियार दें कि मख्तार आम साड़ी जायदाद मनकूला व गैर मनकूला जो पिंड रामगढ़ तहसील फलौर ते फलौर तहसील फलौर दे विच दोनों च मौजूद है हर प्रकार की देखभाल करे नज़रसानी करे इंतजाम हर किस्म का करे बै करे रहन करे आड़ रहन करे हिस्सा करे हिब्बा करे तबदील मलकीत करे रजिस्ट्री हर किस्म रूब रू सब रजिस्ट्रार पेश करे तस्दीक करावे रकम वसूल करे चेक वसूल करे स्टाम खरीद करे स्टाम रिफंड करावे तकसीम करे ततिमतानामा करे इकरारनामा करे ठेके या किराए भर देवे ठेका या किराया वसूल करे रसीद देवे तब्दील बेदखल करे निशानदेही लवे दरखास्त हर किस्म हर महकमा विच दवे कार्रवाई हर किस्म करे। मख्तारनामा मख्तार खास मुकर्रर करे मनसूख करे हर तरह के केसां की पैरवी करे वकील करे अपील करे केस वापस लवे राजीनामा करे सालस मुकर्रर करे हेठली अदालत तो लैके सर्वोच्च अदालत तक कार्रवाई हर किस्म करे वो केस जो साढ़े वालों दायर हुए हैं जो दायर होने वाले वो केस भी साढ़े उपर दायर हुए हैं जैर होने वाले हैं उन्होंने सारे केसा बाबर भी मख्तार आम हर प्रकार की लोड़ी कार्रवाई करे बयान दवे बयान हल्फिया दवे इस तो अलावा मख्तार आम हर महकमा बिजली नहरी जंगलात माल व दीगर महकमा सरकारी गैर सरकारी कारपोरेशन इंप्रूवमेंट ट्रस्ट महकमा पुड्डा गलाडा विच कार्रवाई हर किस्म कर सकता मख्तार आम साढ़े दोनों कट्ठियां वालों इकले इकले वालों हर तरह की कार्रवाई कर सकता मख्तार आम का किया सानू मंजूर कबूल हो गया इसलिए मख्तारनामा बाबत कोई रकम वसूल की है ना ही कबूल करनी है थले दस्तखत। चल मेरे भाई हद तमाम कुल्लू तमाम अरबी च कहिंदे आ खत्म इस तरह का होया लिखा के सारा
ਤੇ ਜਦ ਮੈਂ ਪਰਿਵਾਰ ਨੂੰ ਪੁੱਛਿਆ ਵੀ ਜੈ ਜਾਤ ਕਿੰਨੀ ਆ, ਕਹਿੰਦੇ 50 ਕਰੋੜ ਦੀ ਹੋ। ਮੈਂ ਕਿਹਾ ਫਿਰ ਤਾਂ ਗੱਲ ਬਣ ਗਈ, 50 ਕਰੋੜ ਤਾਂ ਬਲੈਤ 'ਚ ਕਮਾਏ ਨਹੀਂ ਆਪਾਂ 2 ਪੀੜ੍ਹੀਆਂ 'ਚ ਆ ਕੇ, ਇਹ ਤਾਂ ਗੱਲ ਬਣ ਗਈ। ਫਿਰ ਹੁਣ ਇਹਦੇ 'ਚੋਂ ਸੁਨੇਹਾ ਕੀ ਆ, ਪਰਿਵਾਰ ਨੇ ਆਪਣੇ ਤੱਕ ਪਹੁੰਚ ਕਿਉਂ ਕੀਤੀ? ਮੈਂ ਕਿਹਾ ਨਾ ਨਹੀਂ ਮੈਂ ਪੜ੍ਹਨੇ, ਪਰ ਪਹੁੰਚ ਉਹਨਾਂ ਨੇ ਤਾਂ ਕੀਤੀ ਬਈ ਇਹ ਗੱਲਾਂ ਹੋ ਰਹੀਆਂ ਹੁਣ ਭਾਈਚਾਰੇ 'ਚ, ਸਾਡੇ ਕੋਲ ਸਮਾਂ ਨਹੀਂ, ਅਸੀਂ ਜਾਣਾ ਨਹੀਂ ਚਾਹੁੰਦੇ, ਅਸੀਂ ਤਾਂ ਪਿੰਡ ਗੇੜਾ ਨਹੀਂ ਦੇਣਾ ਚਾਹੁੰਦੇ। 20-20 ਸਾਲ 10-10 ਸਾਲ ਹੋ ਜਾਂਦੇ ਆ, ਜਦ 3 ਸਾਲ ਲੰਘ ਗਏ, ਮੈਂ ਤੁਹਾਨੂੰ ਨਿੱਜੀ ਜ਼ਿੰਦਗੀ 'ਚੋਂ ਦੱਸਦਾ, ਪਿਛਲੇ 2 ਸਾਲ ਨਹੀਂ ਜਾ ਹੋਇਆ, 19 ਤੋਂ ਲੈ ਕੇ 3 ਸੱਚ 22, ਜਿੰਨਾ ਸਮਾਂ ਤੁਸੀਂ ਇੱਥੇ ਰਹਿੰਦੇ ਜਾਣੋ ਹਟ ਜਾਓਗੇ, ਤੁਹਾਡਾ ਜੀ ਜਾਣੋ ਨਹੀਂ ਕਰਦਾ, ਫਿਰ ਤੁਹਾਨੂੰ ਉੱਥੇ ਮਿੱਟੀ ਕੱਟਾ, ਪੁਲਿਸ ਏਅਰਪੋਰਟ ਦੇ ਤੱਕੜ ਧੌਲੇ, ਤਹਿਸੀਲਦਾਰਾਂ SDMਾਂ ਦੇ SHOਆਂ ਦੇ ਕਿਸੇ ਵੱਲੋਂ ਇੱਥੇ ਬੈਠੇ ਡਰੀ ਜਾਂਦੇ ਹੋ, ਸਾਜਿਸ਼ ਦਾ ਸ਼ਿਕਾਰ, ਕੋਈ ਕੇਸ ਨਾ ਪਵਾ ਦੇਵੇ, ਕੋਈ ਜਵਾਕਾਂ ਨੂੰ ਨਾ ਮਾਰ ਦੇਵੇ, ਕੋਈ ਜਵਾਕਾਂ ਨੂੰ ਚੱਕ ਕੇ ਨਾ ਲੈ ਜਾਵੇ, ਇੱਥੇ ਬੈਠੇ ਕਰਦੇ ਹੋ। ਇਹੋ ਜਿਹਾ ਕੁਛ ਨਹੀਂ ਹੈ, ਕੋਈ ਕਿਸੇ ਨੂੰ ਚੱਕਦਾ ਨਹੀਂ, ਕੋਈ ਕਿਸੇ ਨੂੰ ਮਾਰਦਾ ਨਹੀਂ, ਅਤੇ ਜਿਹੜਾ ਇੱਥੇ ਕਿਹੜਾ ਨਹੀਂ ਹੁੰਦਾ, ਇੱਥੇ ਸ਼ਰਿਆਮ ਗੋਲੀਆਂ ਚੱਲਦੀਆਂ ਨੇ, ਕੀ ਨਹੀਂ ਹੁੰਦਾ ਇੱਥੇ? ਕਰਪਟ ਬੰਦੇ ਜਿਹੜੇ ਲੋਕਾਂ ਦਾ ਖੂਨ ਚੂਸ ਕੇ ਮਿਲੀਨਰ ਬਣੇ ਨੇ, ਸ਼ਰਿਆਮ ਮਹਿਲ ਮਨਾਰੇ 'ਤੇ ਪਾ ਰਹੇ ਨੇ ਸਾਰਾ ਕੁਛ, ਅੱਖਾਂ ਦੇ ਸਾਹਮਣੇ ਸਰਕਾਰਾਂ 'ਚ ਖਬਰਾਂ ਛਪੀਆਂ ਹੋਈਆਂ, ਇੱਥੇ ਕੀ ਨਹੀਂ ਹੋ ਰਿਹਾ? ਸੋ ਇਹ ਜਿਹੜਾ ਮੁਖਤਾਰਨਾਮਾ ਆਮ ਅਤੇ ਖਾਸ, ਦੋ ਚੀਜ਼ਾਂ, ਪੰਜਾਬੀ ਦੀ ਪਕੜ ਹੈ ਨਹੀਂ, ਪੰਜਾਬੀ ਬਾਰੇ ਪਤਾ ਹੈ ਨਹੀਂ, ਇਹਦੇ ਬੱਚਤ ਇਹਦੀ ਕਿਵੇਂ ਕੀਤੀ ਜਾਵੇ, ਕਿਸ ਤਰ੍ਹਾਂ ਕਿਹਾ ਜਾਵੇ, ਇਹਦੀ ਇੰਗਲਿਸ਼ ਦੀ ਟ੍ਰਾਂਸਲੇਸ਼ਨ ਕਰਾਓ, ਕਿਸ ਤਰ੍ਹਾਂ ਦਸਤਖਤ ਕੀਤੇ, ਦਸਤਖਤ 'ਤੇ ਇਹ ਜਿਹੜੀ ਪਾਵਰ ਆਫ ਅਟੋਰਨੀ ਦੇ ਫਾਹੇ 'ਚੋਂ ਪੈਣ ਤੋਂ ਪਹਿਲਾਂ ਆਪਣੇ ਹੁੰਦੇ ਹੁੰਦੇ ਕਿਉਂ ਨਹੀਂ ਵਿਲ ਲਿਖੀ ਜਾਂਦੀ, ਕਿਉਂ ਨਹੀਂ ਸਾਂਭਿਆ ਜਾਂਦਾ, ਕਿਉਂ ਨਹੀਂ ਉਸ ਨੂੰ ਨਿਬੇੜਿਆ ਜਾਂਦਾ? ਸਾਡਾ ਸਭ ਤੋਂ ਵੱਧਦਾ ਇਹ ਪਿਆਰ ਆ ਵੀ 4 ਪੈਸੇ ਹੁਣ ਯਾਰ ਪੰਜਾਬ 'ਚ ਮੈਂ ਕੋਠੀ ਪਾਵਾਂ, ਮੈਂ ਜਾਇਦਾਦ ਲਵਾਂ, ਮੈਂ ਉੱਥੇ ਰਹਾਂ, ਮੈਂ ਉੱਥੇ ਪੈਸੇ ਖਰਚਾਂ, ਉੱਥੇ ਮਦਦ ਕਰਾਂ, ਬਹੁਤ ਸਾਡੇ ਮਨ 'ਚ ਜਨਮ ਪੋਇਆ, ਸਾਡਾ ਦਿਮਾਗ ਉੱਥੋਂ ਨਹੀਂ ਨਿਕਲਦਾ। ਅਸੀਂ ਇੱਥੇ ਦੇ ਸਿਟੀਜ਼ਨ ਹੋ ਗਏ, ਅਸੀਂ ਇੱਥੇ ਦੀਆਂ ਸਹੁਹਾਂ ਚੱਕ ਲਈਆਂ, ਪਰ ਅਸੀਂ ਜਨਮ ਪੋਏ ਨੂੰ ਨਹੀਂ ਛੱਡ ਸਕਦੇ, ਇਹਨੂੰ ਮੰਨੋ ਨਾ ਮੰਨੋ। ਅਤੇ ਜਿਹਨੇ ਛੱਡਿਆ ਹੋਇਆ ਉਹਨੂੰ ਨਹੀਂ ਮੈਂ ਕਹਿੰਦਾ, ਜਿਹਨੇ ਤਿਲਾਂਜਲੀ ਦੇ ਤੀ, ਚੁੱਲ੍ਹਾ ਟੈਕਸ ਮਾਫ ਆ, ਉਹਨਾਂ ਦੀ ਮੈਂ ਗੱਲ ਨਹੀਂ ਕਰਦਾ, ਜਿਹੜੇ ਉੱਥੇ ਰਹਿੰਦੇ ਨੇ, ਜਿਹਨਾਂ ਦੇ ਮਨ 'ਚ ਯਾਰ ਮੈਂ ਵਸਣਾ ਉੱਥੇ ਕਦੇ ਜਾ ਕੇ, ਵਸ ਹੋਵੇ ਚਾਹੇ ਨਾ। ਸੋ ਇਹ ਜਿਹੜਾ ਇਸ ਤਰ੍ਹਾਂ ਪਾਵਰ ਆਫ ਅਟੋਰਨੀ ਦਾ ਚੱਕਰ ਪੈਂਦਾ, ਜੇ ਚੀਜ਼ ਨਾ ਕਿਤੇ ਕੈਂਸਲ ਹੁੰਦੀ, ਨਾ ਕਿਤੇ ਰਿਸ਼ਤੇਦਾਰਾਂ ਨੂੰ ਪਤਾ ਹੁੰਦੀ, ਅਤੇ 5-4 ਮਹੀਨੇ ਲੰਘ ਜਾਂਦੇ, ਬਸ ਉੱਥੇ ਤਾਂ ਹੁਣ ਜਿਹੜਾ ਕੰਮ ਚੱਲਦਾ ਹੈ, ਜਾਇਦਾਦ ਆਪਣੇ ਨਾਂ ਨਹੀਂ ਕਰਾਈ ਜਾਂਦੀ। ਮੰਨ ਲਓ ਪਲੋਟ ਲੈ ਲਿਆ, ਇਸ ਵਾਰ ਨਵੀਂ ਚੀਜ਼ ਮੈਂ ਵੇਖੀ, ਪਲੋਟ ਲੈ ਲਿਆ, ਉਹਦੇ ਤੋਂ ਮਨੀ ਉਹਨੂੰ ਪਾਵਰ ਆਫ ਅਟੋਰਨੀ ਲੈ ਲੈਣੀ ਆ, ਅਤੇ ਮਨੀ ਉਹਨੂੰ ਦੇ ਦੇਣੀ ਆ ਸਾਰੀ। ਸਮਝੋ ਤੁਸੀਂ ਇੱਥੇ ਕਹਾਣੀ ਕੀ ਚੱਲਦੀ ਆ ਉੱਥੇ। ਹੁਣ ਮੰਨ ਲਓ 2 ਕਰੋੜ ਦਾ ਕੋਈ ਪਲੋਟ ਲੈ ਲਿਆ, ਕੋਠੀ ਲੈ ਲਈ ਲੁਧਿਆਣੇ, ਅਗਲੇ ਨੂੰ ਲਾ ਕੇ ਸਟਾਮ ਉਸ ਪ੍ਰੋਪਰਟੀ 'ਤੇ ਪੈਸੇ ਦੇ ਕੇ ਪਾਵਰ ਆਫ ਅਟੋਰਨੀ ਲੈ ਲੈਣੀ ਆ, ਪਾਵਰ ਆਫ ਅਟੋਰਨੀ ਜਨਰਲ ਨਾ, ਸੋਰੀ ਉਸ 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 ਸਪੈਸੀਫਿਕ ਪ੍ਰੋਪਰਟੀ ਦੀ ਪਾਵਰ ਆਫ ਅਟੋਰਨੀ 'ਤੇ ਵੇਚ ਦੇਣੀ ਆ, ਆਪਣੇ ਨਾਂ ਨਹੀਂ ਕਰਾਉਣੀ। ਮਨੀ ਸਾਰੀ ਇੱਕ ਤਾਂ ਹੁੰਦੀ ਸੀ ਨਾ ਅੱਗੇ ਬਿਆਨੇ 'ਤੇ, ਵੀ ਬਿਆਨਾ ਦਿੱਤਾ 2 ਕਰੋੜ ਦਾ, 20 ਲੱਖ ਰੁਪਈਆ, ਅਤੇ ਬਿਆਨੇ 'ਤੇ ਗਾਹਾਂ ਵੇਚਤਾ, ਬਿਆਨੇ 'ਤੇ ਬਿਆਨਾ, ਬਿਆਨੇ, ਇੱਥੇ ਜਿਵੇਂ ਅਸਾਈਨਮੈਂਟ ਕਹਿੰਦੇ ਆ, ਇੱਥੇ ਉਹਨੂੰ ਇੱਥੇ ਸੁਧਰੇ ਸ਼ਬਦਾਂ 'ਚ ਅਸਾਈਨਮੈਂਟ ਕਹਿੰਦੇ ਆ, ਫਲਿੱਪਰਸ। ਅਤੇ ਉਹ ਜਦ ਉਹ ਹੁਣ ਕੀ ਕਰਦੇ ਆ, ਪਾਵਰ ਆਫ ਅਟੋਰਨੀ ਲੈ ਲੈਂਦੇ ਆ, ਅਤੇ ਅਗਲੇ ਹੁਣ ਕਹਿੰਦੇ ਬਿਆਨਾ ਨਹੀਂ ਸਾਰੇ ਦੇ ਸਾਨੂੰ, ਤਾਂ 2 ਕਰੋੜ ਦਾ 2 ਕਰੋੜ ਦੇ ਦੇ, ਅਤੇ ਆ ਪਾਵਰ ਆਫ ਅਟੋਰਨੀ ਲੈ ਲਾ। ਪਾਵਰ ਆਫ ਅਟੋਰਨੀ 'ਤੇ ਉਹ ਪ੍ਰੋਪਰਟੀ ਪਹਿਲੇ ਮਾਲਕ ਤੋਂ ਸਿੱਧੀ ਦੂਜੇ ਮਾਲਕ 'ਤੇ 2.5 ਕਰੋੜ 'ਤੇ ਚੱਲ ਜਾਣੀ ਆ, 50 ਲੱਖ ਆਪਣਾ ਬਚਾ ਲੈਣਾ ਵਿੱਚ, ਕੋਈ ਖਰਚਾ ਨਹੀਂ ਪੈਣਾ, ਕੋਈ ਟੈਕਸ ਨਹੀਂ ਦੇਣਾ, ਕਿਉਂਕਿ ਉੱਥੇ ਟੈਕਸ ਦਾ ਚੱਕਰ ਬਹੁਤ ਆ ਹੁਣ, ਕੋਈ ਟੈਕਸ ਨਹੀਂ ਦੇਣਾ, ਪਾਵਰ ਆਫ ਅਟੋਰਨੀ ਦੇ ਉੱਪਰ ਹੀ ਪ੍ਰੋਪਰਟੀ ਵੇਚ ਦੇਣੀ, 50 ਲੱਖ ਆਪਣੇ ਜੇਬ 'ਚ ਪਾ ਦੇਣਾ, 2 ਕਰੋੜ ਉਹ ਪਹਿਲੇ ਮਾਲਕ ਕੋਲ ਚਲੇ ਗਿਆ, ਆਹ ਕੰਮ ਚੱਲਦੇ ਆ। ਉਹਦੇ ਤੋਂ ਸਾਰਾ ਲਿਖਿਆ ਹੁੰਦਾ ਬਈ ਇਹਦੇ 'ਤੇ ਤੂੰ ਲੋਨ ਨਹੀਂ ਲੈ ਸਕਦਾ, ਇਹ 'ਤੇ ਕੁਛ ਨਹੀਂ ਕਰ ਸਕਦਾ, ਇਹਨੂੰ ਵੇਚ ਨਹੀਂ ਸਕਦਾ, 420 'ਤੇ ਫਿਰ ਕੇਸ ਹੁੰਦਾ। ਪਲੀਜ਼ ਦੇਖੋ, ਜੇ ਕਦੇ ਚੱਕਰ ਪੈ ਜਾਵੇ, ਇਹ ਜਦ ਉੱਥੇ ਕੋਈ ਕੇਸ ਚੱਲੂ, ਫਿਰ ਸਰਕਾਰਾਂ ਜੇ ਫਸਾਉਣਗੀਆਂ, ਉਹ ਕਹਿਣਗੀਆਂ ਸਹੀ ਵੀ ਤੂੰ ਪਾਵਰ ਆਫ ਅਟੋਰਨੀ ਇਹਦੇ ਤੋਂ ਕਾਹਦੀ ਲਈ, ਅਤੇ 2 ਕਰੋੜ ਤੂੰ ਕਾਹਦਾ ਲਿਆ ਇਹਦੇ ਨਾਲ, 2 ਕਰੋੜ ਦੀ ਜਾਇਦਾਦ ਦਾ 2 ਕਰੋੜ ਹੀ ਕਿਉਂ ਇਹਨੂੰ ਦਿੱਤਾ ਤੂੰ, ਅਤੇ ਫਿਰ ਗਾਹਾਂ ਤੂੰ ਵੇਚੀ ਜਾਂਦਾ, ਫੜ ਤਾਂ ਲੈਂਦੇ ਆ ਉੱਥੇ ਜੇ ਪੰਗਾ ਪੈ ਜੇ। ਸੋ ਤੁਸੀਂ ਜਿਹੜੀ ਪਾਵਰ ਆਫ ਅਟੋਰਨੀ ਜਿਹੜੀ ਭੇਜਣੀ ਹੈ, ਜਾਂ ਕੋਈ ਭੇਜੀ ਆ, ਜਾਂ ਕੋਈ ਤਜ਼ਰਬਾ,
ਤਾਂ ਉਹਦੇ ਲਈ ਸਾਂਝੀ ਕਰੋ 604-204-0600। ਆਹ ਜਿਹੜਾ ਇੱਕ ਕੇਸ ਹੋਇਆ ਵੱਡਾ ਕੇਸ ਸੀ, ਇਹ ਬਹੁਤ ਬਹੁਤ ਜਾਇਦਾਦ ਸੀ ਇਹ ਪਰਿਵਾਰ ਦੀ, ਉਹਨਾਂ ਜਾਂ ਲਿਸਟ ਦੱਸੀ ਮੈਨੂੰ, ਮੈਂ 50 ਕਰੋੜ ਘੱਟ ਗਿਣਦਾ, ਬਹੁਤ ਜ਼ਿਆਦਾ ਜਾਇਦਾਦ ਸੀ। ਅਤੇ ਬਸ ਚੱਲ ਪਿਆ ਕੰਮ, ਜਾ ਵੜਿਆ ਸੀ। ਹੁਣ ਇੱਥੇ ਵਾਲਿਆਂ ਨੂੰ ਨਹੀਂ ਪਤਾ ਮੁਖਤਾਰ ਆਮ ਅਤੇ ਮੁਖਤਾਰ ਖਾਸ ਕੀ ਹੈ, ਜਾਇਦਾਦ ਸਪੈਸੀਫਿਕਲੀ ਕਿਵੇਂ ਵੇਚਣੀ ਹੈ ਅਤੇ ਜਾਇਦਾਦ ਕਿਹੜੀ ਵੇਚਣੀ ਹੈ, ਜਾਂ ਸਾਰਾ ਕੁਝ ਇਹਦੇ 'ਚ ਤਾਂ ਜਿਹੜਾ ਕੁਛ ਲਿਖਿਆ ਹੋਇਆ, ਜੇ ਕਿਤੇ ਸ਼ੁਰੂਆਤ ਇਸ ਦੀ ਹੋ ਜਾਂਦੀ ਜਾਂ ਕਿਤੇ ਇਹਦੀ ਰਜਿਸਟਰੇਸ਼ਨ ਜਾਂ ਇਹ ਟੁੱਟਦੀ ਨਾ ਹੁੰਦੀ, ਗਿਆ ਸੀ ਕੰਮ ਤਾਂ ਸਾਰਾ ਕੁਛ ਲੈ ਸਰਕਾਰਾਂ ਤੋਂ, ਲੈ ਇੱਧਰ ਉੱਧਰ, ਲੈ ਡਿਪਾਰਟਮੈਂਟਸ ਤੋਂ, ਸਾਰਾ ਕੁਝ ਉਸਨੇ ਆਪਣੇ ਬੰਦੇ ਨੇ ਹੱਥ 'ਚ ਲੈ ਲਿਆ। ਅਤੇ ਵਿਸ਼ਵਾਸ ਪਾਤਰ 3 ਪੀੜ੍ਹੀਆਂ ਦੀ ਸਾਂਝ। 604-204-0600 604-204-0600 ਤੁਹਾਡੀਆਂ ਕਾਲ ਟੋਕਨ। ਇੱਥੇ ਜਦ ਇੱਥੇ ਅਸਾਈਨਮੈਂਟ ਕਰਦੇ ਹੋ, ਕੋਈ ਫਲਿੱਪ ਵਾਲੀ ਪ੍ਰੋਪਰਟੀ ਲੈਂਦੇ ਹੋ, ਮੇਕ ਸ਼ੋਰ ਜਿਹੜੀ ਫਲਿੱਪ ਦੇਣੀ ਆ ਉਹ ਕੰਪਲੀਸ਼ਨ ਦੇ ਨੇੜੇ ਹੋਵੇ। ਹਾਂ, ਜਿਹੜਾ ਡਿਪੋਜ਼ਿਟ ਪਹਿਲਾਂ ਬਾਇਰ ਜਿਹੜਾ ਤੁਹਾਨੂੰ ਸੈੱਲ ਕਰ ਰਿਹਾ ਦੇਈ ਬੈਠਾ ਕਿਸੇ ਸ਼ੁਰੂ ਵਾਲੀ ਪ੍ਰੋਪਰਟੀ ਨੂੰ, ਉਹਨਾਂ ਡਿਪੋਜ਼ਿਟ ਦੇ ਸਕਦੇ ਹੋ ਤੁਸੀਂ। ਅਤੇ ਆਪਸ਼ਨ ਰਜਿਸਟਰਡ ਕਰੋ ਜਦੇ ਵਕੀਲ ਦੇ ਜਾ ਕੇ, ਆਪਸ਼ਨ ਟੂ ਬਾਏ ਰਜਿਸਟਰਡ ਹੋਵੇ ਮਨੀ ਉਹ ਤੁਹਾਡੀ, ਜਿਹੜੀ ਫਲਿੱਪ ਹੈ ਫਲਿੱਪ ਕੰਪਲੀਸ਼ਨ 'ਤੇ ਦਿੱਤੀ ਜਾਵੇ, ਉੱਥੇ ਤੱਕ ਲੈ ਕੇ ਜਾਓ। ਨਹੀਂ ਤਾਂ ਤੁਸੀਂ ਫਲਿੱਪ ਤੁਸੀਂ ਦੇਤੀ ਅਤੇ ਬੰਦਾ ਵਿੱਚੋਂ ਨਿਕਲ ਗਿਆ ਅਤੇ ਹੋਰ ਕਿਤੇ ਗੜਬੜ ਹੋ ਗਈ, ਕੋਈ ਕਹਾਣੀ ਹੋ ਗਈ, ਤੁਹਾਡੇ ਨਾਂ ਨਾ ਹੋਇਆ, ਤਾਂ ਫਿਰ ਹੀ ਚਲੋ ਗੇੜੇ ਕੱਢਦੇ। ਮੈਂ ਨਹੀਂ ਕਹਿੰਦਾ ਇੱਥੇ ਇਸ ਤਰ੍ਹਾਂ ਦਾ ਧੋਖਾ ਹੁੰਦਾ ਹੈ, ਪਰ ਵਕੀਲਾਂ ਦਾ ਆ ਗਾਹ ਪੈਣਾ ਸ਼ੁਰੂ ਹੋ ਜਾਂਦਾ। ਸੋ ਬਹੁਤ ਕਲੀਅਰਲੀ ਪਲੇ ਕਰੋ। ਹੁਣ ਬਹੁਤ ਵੱਡਾ ਇਹ ਇਸ਼ੂ ਹੈ ਕਿਉਂਕਿ ਚੀਜ਼ਾਂ ਬਹੁਤ ਮਹਿੰਗੀਆਂ ਹੋ ਗਈਆਂ, ਉੱਥੇ ਲਈ ਵੀ ਪਾਵਰ ਆਫ ਅਟੋਰਨੀ ਜਿਹੜੀ ਮੁਖਤਾਰ ਆਮ ਹੈ ਉਹ ਆਮ ਨਾ ਦਿਓ, ਮੁਖਤਾਰ ਖਾਸ ਬਣਾਓ ਜੇ ਬਣਾਉਣ ਦੀ ਲੋੜ ਹੈ, ਨਹੀਂ ਤਾਂ ਆਪਣੇ ਹੱਥੀਂ ਨਿਬੇੜੋ। ਸ੍ਰੀ ਕੁਲਵਰਨ ਸਿੰਘ, ਹਾਂਜੀ ਸਤਿ ਸ੍ਰੀ ਅਕਾਲ ਗਿੱਲ ਸਾਹਿਬ ਜੀ, ਸਤਿ ਸ੍ਰੀ ਅਕਾਲ। ਤੁਹਾਡਾ ਪ੍ਰੋਗਰਾਮ ਬਹੁਤ ਵਧੀਆ, ਸਾਡੇ ਨਾਲ ਵੀ ਇੱਦਾਂ ਹੈਪਨ ਹੋਇਆ ਸੀ ਇੱਕ ਵਾਰੀ, ਇਹ ਮੈਂ ਲਾ 78 ਜਾਂ 87 ਦੀ ਗੱਲ ਹੈਗੀ ਆ ਜੀ। ਤੇ ਸਾਡਾ ਚਾਚੇ ਨਾਲ ਘਸਮਾਨ ਪੈ ਗਿਆ, ਉਹ ਵੰਡੀ, ਉਹ ਤਾਂ ਪਹਿਲੇ ਜ਼ਮੀਨ ਸੀਗੀ, ਚਾਚਾ ਕਹਿੰਦਾ ਦੁਬਾਰਾ ਵੰਡਣੀ ਹੈ ਨਾ। ਸਾਡੇ ਡੈਡੀ ਦੀ ਡੈਥ ਹੋ ਗਈ ਸੀਗੀ, ਉਹਨੂੰ ਬਾਅਦ ਦੇਖਿਆ ਵੀ ਇਹਨਾਂ ਮੁੰਡਿਆਂ ਨੂੰ ਬਾਹਲਾ ਪਤਾ ਨਹੀਂ, ਬਾਹਰ ਰਹਿੰਦੇ ਆ। ਤੋ ਚਲੋ ਉਹਨੇ ਘਸਮਾਨ ਪਾ ਲਿਆ, ਚਲੋ ਜੀ ਅਸੀਂ ਇੱਧਰ ਆਏ ਹੋ ਸੀਗੇ, ਅਸੀਂ 3 ਭਰਾਵਾਂ ਨੇ, ਮੁਖਤਿਆਰਨਾਮਾ ਆਪਣੇ ਪ੍ਰਾਹੁਣਾ ਸੀਗਾ ਸਾਡਾ, ਤੇ ਉਹੀ ਸਾਡੀ ਜ਼ਮੀਨ ਲੋਕਾਪਟਰ ਕਰਦਾ ਸੀਗਾ, ਉਹਨੂੰ ਅਸੀਂ ਖਾਸ ਭੇਜ ਦਿੱਤਾ ਵੀ ਕੇਸ ਲੜਨੇ ਦਾ, ਤੇ ਉਹਦੀ ਚਿੱਠੀ ਉਹਨਾਂ ਟਾਈਮਾਂ ਦਾ ਗਈ, ਇਹ ਨਹੀਂ ਇੱਥੇ ਚੱਲਦਾ, ਤੂੰ ਆਮ ਭੇਜੋ। ਤੇ ਬੜੇ ਦੁਖੀ ਹੋਏ। ਅੱਛਾ, ਅਸੀਂ ਜੀ ਭੇਜ ਦਿੱਤਾ ਔਖੇ ਸਿਖਾਲੇ, ਸਾਨੂੰ ਵਕੀਲ ਨੇ ਕਿਹਾ ਵੀ ਅਸੀਂ ਹੁਣ ਸਾਨੂੰ ਪਤਾ ਤਾਂ ਹੈਗਾ ਆ ਵੀ ਇਹਦੇ ਨਾਲ ਸਾਰਾ ਕੁਝ ਵੇਚ ਸਕਦਾ, ਪਰ ਹੁਣ ਕਰੀਏ ਕੀ ਕਰੀਏ, ਹੁਣ 3 ਜਣੇ ਉੱਥੇ ਜਾਈਏ ਜਾਂ ਕਿੱਦਾਂ ਕਰੀਏ। ਚਲੋ ਜੀ ਅਸੀਂ ਆਮ ਭੇਜ ਦਿੱਤਾ। ਚਲੋ ਮੇਰੇ ਦੂਜੇ ਭਰਾ ਕਹਿੰਦੇ ਟਰੱਸਟ ਕਰ ਲਓ ਵੀ ਸਾਡਾ ਪ੍ਰਾਹੁਣਾ ਆ, ਮੈਂ ਕਿਹਾ ਚਲੋ ਠੀਕ ਹੈ। ਉਹ ਜੀ ਪਤਾ ਉਦੋਂ ਲੱਗਿਆ ਸਾਡੇ 4 ਗਲਾਂ ਦਾ ਖੇਤ ਉਹਨੇ ਵੇਚ ਦਿੱਤਾ, ਤੇ ਸਾਨੂੰ ਦੱਸਿਆ ਤੱਕ ਨੀ। ਤੇ ਮੇਰੀ ਵੱਡੀ ਭੈਣ ਕੱਪੜਿਆਂ ਦੇ ਸਟੋਰ ਤੇ ਗਈ, ਤੇ ਜਿਹਨਾਂ ਨੂੰ ਵੇਚਿਆ ਸੀ ਉਹ ਕੱਪੜਿਆਂ ਦਾ ਕਹਿੰਦੇ ਅਸੀਂ ਤੁਹਾਡੇ 4 ਗਲਾਂ ਦਾ ਖੇਤ ਉੱਥੋਂ ਲਿਆ ਫਲਾਨਾ। ਤੇ ਮੇਰੀ ਭੈਣ ਕਹਿੰਦੀ ਵੀ ਇਹ ਤਾਂ ਸਾਨੂੰ ਤਾਂ ਪਤਾ ਨੀ ਹੈ ਨਾ, ਉਹਨੇ ਸਾਨੂੰ ਚਿੱਠੀ ਪਾਈ ਤੇ ਮੈਂ ਅਸੀਂ ਹੈਰਾਨ ਰਹਿ ਗਿਆ ਹੈ ਨਾ। ਖਰੋ ਫਿਰ ਬਾਅਦ ਚ ਮੈਂ ਇੰਡੀਆ ਗਿਆ ਤਾਂ ਪਹਿਲਾਂ ਉੱਥੇ ਜਾ ਕੇ ਲੜਿਆ ਹੋਣਾ ਵੀ ਇਹ ਕੀ ਕੀਤਾ ਤੁਸੀਂ, ਹੈ ਤੁਹਾਨੂੰ ਮੁਖਤਿਆਰ ਨੇ ਸਾਨੂੰ ਵੇਚਣ ਨੂੰ ਥੋੜੀ ਕਿਹਾ ਸੀ, ਕੇਸ ਲੜਨੇ ਨੂੰ ਕਿਹਾ ਸੀਗਾ ਹੈ ਨਾ, ਕੇਸ ਨਿਬੜ ਗਿਆ ਸਾਡਾ ਜਿਹੜਾ ਵੀ ਤਕਸੀਮ ਦਾ ਸੀਗਾ। ਅੱਛਾ, ਉਦੋਂ ਬਾਅਦ ਚ ਚਲੋ ਜੀ ਮੈਂ ਕੈਂਸਲ 98 ਚ ਜਾ ਕੇ ਕੈਂਸਲ ਕਰਾਇਆ ਜਾਂਦਾ ਮੁਖਤਿਆਰਨਾਮਾ। ਤੇ ਹੁਣ ਕੀ ਹੋਇਆ, ਥੋੜੇ ਅਸੀਂ ਉਹਨੂੰ ਫਿਰ ਬਾਅਦ ਚ ਠੇਕੇ ਤੇ ਦੇਤੀ ਜ਼ਮੀਨ, ਉਹ ਵੀ ਲਿਖ ਕੇ, ਤਾਂ ਕਿ ਵੀ ਕੱਲ ਨੂੰ ਕੋਈ ਹੇਰਾ ਫੇਰੀ ਨਾ ਹੋਵੇ, ਪਹਿਲਾਂ ਦਿੱਤੀ ਸੀ ਉਦੇ ਸਮਝ ਲਓ ਹੈ ਨਾ, ਤੇ ਚਲੋ ਤੁਹਾਡੀ ਭੈਣ ਖਾਈ ਪੀ ਜਾਓਗੀ। ਅੱਛਾ, ਕਰਦੇ ਕਰਾਉਂਦੇ ਜੀ ਉਹਨੇ ਕੋਈ ਆਪਣੇ ਪਾਪੂਲਰ ਲਾ ਲਿਆ, ਤੇ ਗੁਆਂਢੀਆਂ ਦਾ ਸਾਡਾ ਕੇਸ ਚੱਲਦਾ ਸੀ ਜਿਹਨਾਂ ਨੇ ਸਾਡੀ ਜ਼ਮੀਨ ਥੋੜ੍ਹੀ ਸਾਂਝੀ ਸੀਗੀ ਹੈ ਨਾ, ਤੇ ਅੱਛਾ ਉਹਨਾਂ ਨੇ ਇਹਨਾਂ ਨੇ ਹੁਣ ਜਾਂ ਉਹਨੇ ਮਗਰੋਂ ਸਾਡੀ ਜ਼ਮੀਨ ਛੱਡ ਦਿੱਤੀ ਹੈ, ਤੇ ਅਸੀਂ ਕਿਹਾ ਵੀ ਤੇਰੀ ਮਰਜ਼ੀ ਆ ਤੇ ਰਹਿਣਾ ਰਹਿ ਲਾ, ਨਹੀਂ ਤਾਂ ਵੀ ਅਸੀਂ ਤਾਂ ਵੀ ਮਤਲਬ ਅਸੀਂ ਆਪਣਾ ਘਰ ਮਤਲਬ ਦੂਜਾ ਸਾਂਭਣਾ, ਤੂੰ ਆਪਣੇ ਕੋਠੀ ਕਾਠੀ ਪਾ ਲਾ ਹੋਰ ਜਿਹੜੇ ਆਪਣੇ ਉੱਥੇ ਘਰ 'ਚ ਪਾਉਣਾ ਹੈ ਨਾ। ਚਲੋ ਜੀ ਉਹਨੇ ਕੀ ਕੀਤਾ, ਥਾਣੇ ਜਾ ਕੇ ਉਹਨੇ ਦਰਖਤ ਵਧਾ ਲਿਆ ਆਪਣੇ, ਤੇ ਉਹ ਦੂਜੇ ਪਾਸੇ ਆਇਆ ਨਾ ਜੀ, ਉਹ ਤੂੰ ਕੇਸ ਥਾਣੇ 'ਚ ਕਰਤਾ ਜੀ, ਸਾਡੇ ਦਰਖਤ ਵਧਾ ਲਏ ਹੈ ਨਾ, ਦਰਖਤ ਉਹਨਾਂ ਦੇ ਹੈ ਹੀ ਨਹੀਂ ਸੀਗੇ। ਅੱਜ ਇਹਨੇ ਡਰਦੇ ਮਾਰੇ ਨੇ ਵੀ ਮੈਂ ਇੱਥੇ ਫਸ ਜਾਣਾ, ਮੈਂ ਰਹਿ ਜਾਣਾ ਪੱਕਾ ਹੀ, ਉਹਨੇ ਲਿਖ ਦਿੱਤਾ ਜੀ ਥਾਣੇ ਦੇ ਵਿੱਚ ਸਾਰੇ ਲੋਕਾਂ ਦੇ ਸਾਹਮਣੇ ਵੀ ਜੀ ਮੈਂ ਇਹ ਮੁਖਤਿਆਰਨਾਮਾ ਮੇਰੇ ਕੋਲ ਆਮ ਹੈਗਾ ਆ, ਤੇ ਮੈਂ ਸਾਰਾ ਕੁਛ ਕਰ ਸਕਦਾ, ਇਹਨੇ ਜ਼ਮੀਨ ਵੀ ਸਾਡੀ ਵੰਡਿਆ ਉਹ ਜਿਹੜੀ ਉਹਨਾਂ ਨਾਲ ਘਸਮਾਣ ਪੈਂਦਾ ਸੀਗਾ। ਤੇ ਜਦ ਅਸੀਂ ਗਏ ਤੇ ਜਾ ਕੇ ਉਹਨਾਂ ਨੂੰ ਦਿਖਾ ਲਿਆ, ਤੇ ਹਜੇ ਤੱਕ ਉਹ ਕੇਸ ਚੱਲਦਾ ਜੀ, ਬਹੁਤ ਔਖਾ ਜੀ, ਸੋ ਇਸ ਕਰਕੇ ਬਹੁਤ ਕਿਸੇ ਦੇ ਟਰੱਸਟ ਨਾ ਕਰੋ ਬਸ। ਥੈਂਕ ਯੂ ਜੀ, ਧੰਨਵਾਦ ਵਿਰਕ ਸਾਹਿਬ। ਸ੍ਰੀ ਗੁਰਜੀਤ ਸਿੰਘ ਸੰਧੂ ਮੇਰੇ ਨਾਲ ਨੇ ਟੋਰਾਂਟੋ ਤੋਂ, ਇਸ ਕੇਸ ਬਾਰੇ ਦੱਸਣਗੇ। ਸੰਧੂ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਭਾਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਥੈਂਕ ਯੂ ਜੀ, ਤੁਸੀਂ ਇਹ ਗੱਲ ਲੋਕਾਂ ਨਾਲ ਸ਼ੇਅਰ ਕੀਤੀ ਜਿਹਦੀ ਕਿ ਅੱਜ ਦੇ ਟਾਈਮ ਚ ਬਹੁਤ ਜ਼ਿਆਦਾ ਜ਼ਰੂਰਤ ਆ, ਹੈ ਨਾ ਜੀ। ਇਹ ਮੈਂ ਬਲਕਾਰ ਭਾਜੀ ਹੁਣਾਂ ਨਾਲ ਉਹਨਾਂ ਨੇ ਕੀਤੀ ਸੀ, ਤਾਂ ਉਹਨਾਂ ਨੇ ਤੁਹਾਨੂੰ ਦੱਸਿਆ ਵੀ ਇਹ ਸਾਡੀ ਫੈਮਿਲੀ ਵਿੱਚ ਹੀ ਹੋਈ ਇਹ ਗੱਲ ਰੀਸੈਂਟਲੀ। ਅੱਛਾ ਜੀ। ਹਾਂਜੀ, ਤੇ ਕਾਫੀ ਟਰੱਸਟ ਵਾਰਤੀ ਸੀਗੇ, ਚਲੋ ਲਿਖ ਲਈ ਵੀ ਉਹਨਾਂ ਨੇ ਫੋਟੋ ਖਿੱਚ ਲਈ ਤੇ ਉਹਦੇ ਤੋਂ ਆ ਕੇ ਪਤਾ ਲੱਗ ਗਿਆ, ਮਗਰ ਪੈਰਵਾਈ ਹੋ ਕੇ ਤਾਂ ਸਮੇਂ ਸਿਰ ਕੈਂਸਲ ਹੋ ਗਿਆ। ਇਹ ਤੇ ਕਾਫੀ ਕਹਿ ਲਓ ਵੀ ਉਹ ਦੋ ਪੀੜੀਆਂ ਮਿਹਨਤ ਕਰਦੀਆਂ ਰਹੀਆਂ ਤੇ ਕਿਸੇ ਹੋਰ ਨੇ ਸਾਰਾ ਕੁਛ ਉੱਥੇ ਮਗਰ ਕਾਲਾ ਮਾਲਾ ਕਰ ਜਾਣਾ ਸੀਗਾ। ਸੋ ਇਹ ਸੰਧੂ ਸਾਹਿਬ ਪਰਿਵਾਰ ਇੰਗਲੈਂਡ ਚ ਰਹਿੰਦਾ ਸੀ, ਅਸਲ ਬਲਕਾਰ ਸਿੰਘ ਧਾਲੀਵਾਲ ਨੇ ਆਪਣੇ ਦੋਸਤ ਸਾਡੇ ਜਿਹੜੇ ਅਸਲ ਟਰੈਕਟਰਾਂ ਤੇ ਜੀਪਾਂ ਵਾਲਾ ਬਾਈ ਸਾਡਾ ਸਿੰਘ ਧਾਲੀਵਾਲ, ਉਹਨੇ ਗੁਰਜੀਤ ਸਿੰਘ ਸੰਧੂ ਉਹਨਾਂ ਰਿਸ਼ਤੇਦਾਰ ਨੇ। ਅੱਛਾ, ਇਹ ਪਰਿਵਾਰ ਜਿਹੜਾ ਇਹ ਇੰਗਲੈਂਡ ਚ ਰਹਿੰਦਾ ਸੀ ਤਿੰਨ ਪੀੜੀਆਂ ਦਾ, ਤੇ ਜਿਹਨਾਂ ਨੂੰ ਮੁਖਤਾਰਨਾਮਾ ਦਿੱਤਾ ਉਹ ਕੌਣ ਨੇ? ਉਹ ਵੀ ਖਾਸ ਸੀ ਜੀ ਉਹਨਾਂ ਦੇ, ਹੁਣ ਸੌਰੀ ਮੈਂ ਨਹੀਂ, ਚਲੋ ਕੋਈ ਨਾ, ਮਤਲਬ ਬਹੁਤ ਕਲੋਜ਼ ਸੀ। ਹਾਂਜੀ ਹਾਂਜੀ, ਕਿਉਂਕਿ ਉਹਨਾਂ ਨੂੰ ਸਾਰਾ ਪਤਾ ਹੁੰਦਾ ਸਮੇਂ, ਦੇਖੋ ਜੀ ਮੇਰੀ ਪਰਸਨਲੀ ਗੱਲ ਹੋਈ, ਕਹਿੰਦੇ ਨੀ ਸਾਰਾ ਠੀਕ ਹੋਊ, ਪਰ ਇਹ ਨੀ ਸੀ ਪਤਾ ਵੀ ਪੇਪਰ ਜਾਤੀ ਮੇਰੇ ਤੱਕ ਆਏ ਨੀ ਵੀ ਵਿੱਚ ਕੀ ਕੁਛ ਕਰ ਦਿੱਤਾ ਸੀਗਾ। ਫਿਰ ਜਦ ਤੁਸੀਂ ਉਹਨਾਂ ਨੇ ਤੁਸੀਂ ਇਹ ਕਿਹਾ ਸੀ ਵੀ ਕੱਲੀ ਕੋਠੀ ਵੇਚਣੀ ਆ ਫਲਾਵਰ ਵਾਲੀ? ਹਾਂਜੀ, ਦੋ ਤਿੰਨ ਚੀਜ਼ਾਂ ਸੀਗੀਆਂ ਭਾਜੀ, ਤੇ ਉਹਨਾਂ ਨੇ ਵਿੱਚ ਹੁਣ ਉਹਨਾਂ ਨੇ ਬਣਵਾ ਆਮਦਾ ਲਿਆ ਸਾਰਾ ਹੀ। ਅੱਛਾ, ਫਿਰ ਉਹ ਕਿਵੇਂ ਹੋਇਆ ਜੀ, ਹੁਣ ਪਰਿਵਾਰ ਨੂੰ ਫਿਰ ਕਿਵੇਂ ਪਤਾ ਲੱਗਿਆ, ਤੁਹਾਨੂੰ ਪਤਾ ਲੱਗ ਗਿਆ ਉਸ ਗੱਲ ਦਾ? ਨਹੀਂ, ਅਸੀਂ ਕਰਕੇ ਜੀ, ਮਗਰ ਹੁਣ ਕਹਿ ਲਓ ਜੀ ਪੈਰਵਾਈ ਕੀਤੀ ਉੱਥੇ ਸੀਗੇ ਸੱਜਣ ਮਿੱਤਰ, ਉਹਨਾਂ ਨੂੰ ਕਹਿ ਕਹਾ ਕੇ, ਤੇ ਚਲੋ ਪਰਮਾਤਮਾ ਦਾ ਸ਼ੁਕਰ ਹੈ ਜੀ ਸਾਰਾ ਕੁਛ ਹੁਣ ਠੀਕ ਹੋ ਗਿਆ, ਕੈਂਸਲ ਹੋ ਗਿਆ। ਹਾਂਜੀ ਹਾਂ, ਉਹ ਮੁਖਤਾਰਨਾਮਾ ਉਹ ਕੈਂਸਲ ਕਰਾ ਦਿੱਤਾ ਜੀ। ਅੱਛਾ ਜੀ, ਇਹ ਫਿਰ ਇਹਦੇ ਚ ਸੁਨੇਹਾ ਸੁਣਨ ਵਾਲਿਆਂ ਨੂੰ ਕੀ ਦੇਣਾ ਚਾਹੁੰਦੇ ਹੋ? ਸੁਨੇਹਾ ਇਹੀ ਦੇਣਾ ਚਾਹੁੰਦੇ ਜੀ, ਕਿਸੇ ਤੇ ਇੰਨਾ ਇੰਨਾ ਵਿਸ਼ਵਾਸ ਨਾ ਕਰੋ, ਕਿਉਂਕਿ ਇੱਥੇ ਤਾਂ ਕਹਿ ਲਓ ਸਕੇ ਭੈਣ ਭਰਾ ਦਾ ਨੀ ਹੈਗਾ ਜੀ, ਸਹੀ ਸਹੀ ਪੁੱਛੋ ਦਾ ਇਹ ਤੋਂ ਵੱਡਾ ਕੋਈ ਰਿਸ਼ਤਾ ਵੀ ਹੈ ਨੀ, ਤੇ ਪਰ ਜਿੱਦਾਂ ਲੋਕਾਂ ਅੱਜ ਕੱਲ ਕਰ ਰਹੇ ਆ, ਤੇ ਉਹ ਦੇਖ ਕੇ ਤਾਂ ਇਹੀ ਆ ਜੀ ਵੀ ਕਿਸੇ ਤੇ ਇੰਨਾ ਵਿਸ਼ਵਾਸ ਨਾ ਕਰੋ। ਜੇ ਤੁਹਾਨੂੰ ਲੱਗਦਾ ਵੀ ਤੁਹਾਨੂੰ ਕਰਨਾ ਹੀ ਪੈਣਾ, ਕਿਸੇ ਬਾਹਰਲੇ ਬੰਦੇ ਦੇ ਦੋ ਚਾਰਾਂ ਦੀ ਸਲਾਹ ਜ਼ਰੂਰ ਲਓ ਵੀ ਅਸੀਂ ਆਹ ਕੰਮ ਕਰਨ ਲੱਗੇ ਹਾਂ, ਵੀ ਕਿਉਂਕਿ ਅਨਨੋਨ ਪਰਸਨ ਦੀ ਤੁਸੀਂ ਤੀਜੇ ਦੀ ਸਲਾਹ ਲੈ ਸਕਦੇ ਜੀ ਕਿਸੇ ਦੀ, ਤੀਸਰੀ ਚੌਥੇ ਦੀ। ਹਾਂਜੀ, ਧੰਨਵਾਦ ਸੰਧੂ ਸਾਹਿਬ, ਥੈਂਕ ਯੂ। ਥੈਂਕ ਯੂ ਭਾਜੀ, ਬਹੁਤ ਬਹੁਤ ਜੀ, ਥੈਂਕ ਯੂ। ਇੱਕ ਸਾਡੇ ਮਿੱਤਰ ਬਹੁਤ ਮਸ਼ਹੂਰ ਵਕੀਲ ਇੱਥੇ, ਉਹਨਾਂ ਨਾਲ ਮੈਂ ਪਿਛਲੇ ਦਿਨੀ ਬੈਠਾ, ਮੈਨੂੰ ਕਹਿੰਦੇ ਸਭ ਤੋਂ ਵੱਧ ਲਿਟੀਗੇਸ਼ਨ ਦੇ ਕੇਸ ਪਤਾ ਕਿਹਨਾਂ ਦੇ ਹੋ ਰਹੇ ਨੇ? ਮੈਂ ਕਿਹਨਾਂ ਦੇ? ਕਹਿੰਦਾ ਭੈਣ ਭਾਈਆਂ ਦੇ। ਮੈਨੂੰ ਇੰਨਾ ਜਣੀ ਦੁੱਖ ਲੱਗਿਆ ਉਸ ਚੀਜ਼ ਦਾ, ਮੈਂ ਕਿਹਾ ਯਾਰ ਗੱਲ ਪੱਕੀ ਹੈ? ਕਹਿੰਦਾ ਬਿਲਕੁਲ ਪੱਕੀ ਹੈ, ਕਹਿੰਦਾ ਪ੍ਰਾਈਵੇਸੀ ਦੇ ਮੈਂ ਤੈਨੂੰ ਦੱਸ ਨਹੀਂ ਸਕਦਾ, ਨਹੀਂ ਤਾਂ ਕੇਸ ਦਿਖਾ ਦਿੰਦਾ। ਦਸਾਂ 'ਚੋਂ 8 ਕੇਸ ਜਿਹੜੇ ਸਿਬਲਿੰਗਸ ਦੇ ਨੇ, ਜਿੱਥੇ ਧੋਖੇ ਹੋਏ ਹੋਏ ਨੇ, ਮੁੱਕਰ ਗਏ, ਕੋਈ ਲੱਖ, ਕੋਈ ਡੇਢ, ਕੋਈ ਦੋ, ਕਿਤੇ ਚਾਰ। ਮੈਂ ਕਿਹਾ ਹੋ ਕੀ ਗਿਆ ਯਾਰ, ਇਹ ਕੀ ਹੋ ਗਿਆ ਖੂਨ ਨੂੰ? ਉਹ ਕਹਿੰਦਾ ਹੋਇਆ ਕੁਛ ਨਹੀਂ, ਮਹਿੰਗਾਈ ਹੋ ਗਈ, ਖਰਚੇ ਪੂਰੇ ਹੁੰਦੇ, ਟੁੱਟ ਗਏ ਲੋਕ, ਟੁੱਟ ਗਏ ਅਗਲਾ। ਕਹਿੰਦਾ ਕਿਹਦੇ ਦੱਬੀਏ ਹੁਣ, ਜਿਹਨੂੰ ਜਾਣਦੇ ਹਾਂ ਉਹਦੇ ਦੱਬੋ, ਬਸ ਹੋਰ ਕਿਹਦੇ ਦੱਬ ਹੋਣਗੇ? ਕਿੱਥੇ ਉਹ ਵੀ ਨੇ ਜਿਹੜੇ ਕਹਿੰਦੇ ਨੇ ਪਾਣੀ ਦਾ ਗਲਾਸ ਪੀਤਾ, ਇਹਦਾ ਵੀ ਦੇਣਾ ਨਹੀਂ ਦੇ ਸਕਦਾ, ਗੱਲ ਬਰਾਬਰ ਹੈ, ਇਉਂ ਨਹੀਂ ਹੈ ਵੀ ਨਾਸ ਹੋਇਆ। ਇਹੋ ਜਿਹੇ ਵੀ ਨੇ ਜਿਹੜੇ ਤੁਹਾਡੀ ਧਿਰ ਬਣਦੇ ਆ ਪੰਜਾਬ 'ਚੋਂ, ਕਹਿੰਦੇ ਫਿਕਰੇ ਕੋਈ ਨਹੀਂ ਤੇਰੇ ਵੱਲ, ਤੇਰੀ ਕੋਠੀ ਕੀ, ਤੇਰੇ ਘਰ ਵੱਲ ਕੋਈ ਝਾਕ ਨਹੀਂ ਸਕਦਾ, ਤੇਰੀ ਜ਼ਮੀਨ ਵੱਲ ਨਹੀਂ ਝਾਕ ਸਕਦਾ। ਬਹੁਤ ਜ਼ਿਆਦਾ ਇਹ ਇਸ਼ੂ ਹੈ। ਮਨਦੀਪ ਸ਼ਰਮਾ ਜੀ, ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸ਼ਰਮਾ ਜੀ। ਸਰ ਸਰ, ਇੰਡੀਆ ਦੀ ਤੇ ਗੱਲ ਵੱਖਰੀ ਹੈ ਜੀ। ਮੈਂ ਇੱਥੇ ਐਡਮਿੰਟਨ 'ਚ ਕਿਸੇ ਨੂੰ ਪੈਸੇ ਦਿੱਤੇ, ਉਹਦੀ ਬੇਟੀ ਦਾ ਵਿਆਹ ਸੀ ਜੀ, $20,000 ਦਿੱਤਾ ਇੱਕ ਸਾਲ ਪਹਿਲਾਂ ਕੋਵਿਡ ਟਾਈਮ 'ਚ। ਅੱਜ ਦੀ ਡੇਟ 'ਚ ਉਹ ਬੰਦਾ ਇਹਨੂੰ ਮੈਂ ਹਜ਼ਾਰ ਦੇ ਕੇ ਰਿਟਰਨ ਕਰਨ ਲਈ ਕਹਿਤਾ, ਬਟ ਉਹਨੇ ਕਦੀ 500 ਵੀ ਰਿਟਰਨ ਨਹੀਂ ਕੀਤਾ ਸਰ। ਓ ਰੱਬਾ ਮੇਰਿਆ, ਓ ਰੱਬਾ ਮੇਰਿਆ। ਆਪਣੀ ਗੁੜੀਆ ਦੇ ਵਿਆਹ ਲਈ ਉਹਨੇ ਪੈਸੇ ਲਏ ਸੀਗੇ, ਤੇ ਹੁਣ ਮੈਂ ਉਹਦੇ ਕੋਲ ਪੈਸੇ ਮੰਗਦਾ ਤੇ ਕਦੀ 500 ਵੀ ਰਿਟਰਨ ਨਹੀਂ ਕੀਤਾ ਜੀ ਉਹਨੇ। 20,000 ਦਿੱਤਾ? ਹਾਂਜੀ। ਤੇ ਦੋਸਤ ਚਿਰਾਂ ਦਾ? ਦੋਸਤ 4-5 ਸਾਲ ਦਾ ਤੇ ਹੈਗਾ ਸੀਗਾ, ਤੇ ਮੈਂ ਸੋਚਿਆ ਕਿ ਇੱਕ ਫਾਦਰ ਸਟਕ ਹੈ ਹਨਾ, ਕੋਵਿਡ ਟਾਈਮ ਸੀਗਾ, ਬਿਜ਼ਨਸ ਸਾਰਿਆਂ ਦੇ ਡਾਊਨ ਸੀ, ਤੇ ਮੈਂ ਤੇ ਸੋਚਿਆ ਕਿ ਉਹਦੀ ਬੱਚੀ ਦਾ ਵਿਆਹ ਹੈ, ਚਲੋ ਹਨਾ ਸਾਥ ਹੋ ਜਾਏਗਾ ਇਸ ਵੇਲੇ। ਬਿਲਕੁਲ ਠੀਕ ਸ਼ਰਮਾ ਜੀ, ਬਿਲਕੁਲ ਠੀਕ ਹੈ। ਲਖਵਿੰਦਰ ਟੂ ਡੀ ਕੇ, ਪੁਰਾਣੀ ਕੋਈ ਇੱਕ ਕਨਾਲ ਵਟਾਂਦਰਾ ਕਰਨ ਵਾਲੀ ਰਹਿੰਦੀ ਸੀ, ਕਿਸੇ ਨਾਲ ਮੂੰਹ ਜਵੰਦੀ ਭਰਪੇ ਦੇ ਨਾਲ ਕੋਈ ਵਟਾਂਦਰਾ ਕੀਤਾ ਸੀ ਕਨਾਲ ਪੈਲੀ ਦਾ, ਤੇ ਜਿਨ੍ਹਾਂ ਨਾਲ ਕੀਤੀ ਸੀ ਉਹ ਕਹਿੰਦੇ ਵੀ ਯਾਰ ਸਾਡਾ ਹੱਥ ਤੰਗ ਆ, ਤੇ ਅਸੀਂ ਉਹ ਨਾ ਕਨਾਲ ਵੇਚਣੀ ਆ, ਵੀ ਪਹਿਲੋਂ ਸਾਨੂੰ ਕਾਗਜ਼ਾਂ ਚ ਵਟਾਂਦਰਾ ਕਰਕੇ ਫੇਰ ਅਸੀਂ ਗਾਹ ਵੇਚ ਸਕਦੇ ਹਾਂ, ਵੀ ਸਾਡੇ ਨਾਂ ਕਰਾ ਦੋ ਕਨਾਲ। ਤੇ ਉਹ ਜਿਹੜਾ ਜਿਹੜੀ ਇੱਥੇ ਪਰਿਵਾਰ ਰਹਿੰਦੇ ਸੀ ਉਹਨਾਂ ਦਾ ਇੱਕ ਜਿਹੜਾ ਅਨਪੜ੍ਹ ਭਰਾ
ਇੰਡੀਆ ਰਹਿੰਦਾ ਸੀਗਾ, ਉਹਨਾਂ ਨੇ ਉਹਨਾਂ ਨੂੰ ਪਾਵਰ ਆਫ ਅਟਾਰਨੀ ਭੇਜਤੀ ਵੀ ਸੁਖਦੇਵ ਸਿੰਘ ਵੀ ਉਹਨਾਂ ਨਾਲ ਜਾ ਕੇ ਤੂੰ ਕੰਮ ਕਰਾਇਆ ਜੀ। ਅੱਛਾ, ਜਦੋਂ ਗਏ ਉਹਨਾਂ ਨੇ ਬੰਦੇ ਨੇ ਸਕੀਮ ਪਹਿਲੋਂ ਲਾਈ ਹੋਈ ਸੀ ਵੀ ਜਿਹੜਾ ਪਿੰਡ ਵਾਲਾ ਸੁਖਦੇਵ ਆ ਜਿਹਨੂੰ ਸੇਬ ਵੀ ਕਹਿੰਦੇ ਤੇ ਇਹ ਬੰਦਾ ਹੈਗਾ ਅਨਪੜ੍ਹ, ਇਹਨੂੰ ਪਤਾ ਨੀ ਲੱਗਣਾ, ਤੇ ਉਹਨਾਂ ਨੇ ਪਟੂਆਂ ਨੇ ਕੀਤਾ ਪਟਵਾਰੀ ਕੰਨਗੋ ਤੇ ਲਿਖਾਰੀ ਨਾਲ ਕਰਕੇ ਸੈਟਿੰਗ, ਉਹਨਾਂ ਨੇ ਨੌਕ ਨਾਲ ਜਿਹੜੀ ਜੀ ਟੀ ਰੋਡ ਤੇ ਪੈਲੀ ਸੀ ਉਹ ਵਟਾ ਲਈ ਬੱਲਾ, ਤੇ 1.25 crore ਦੀ ਸਾਡੇ ਪੁਰਾਣਾ ਪੁਰਾਣੀ ਇੱਕ ਮਹਿਲਾ MLA ਸੀਗੀ ਸਾਡੇ ਹਲਕੇ ਦੀ, ਚਲ ਮੈਂ ਨਾਂ ਨੀ ਲੈਣਾ, ਤੇ ਉਹਨੂੰ 1.25 crore ਦੀ ਵੇਚਤੀ। ਵਾਹ ਜੀ ਵਾਹ। ਤੇ ਫਿਰ ਉਹਨਾਂ ਦਾ ਜਿਵੇਂ ਕਹਿ ਰਹੀਏ ਵੀ ਘੱਟੋ ਘੱਟ 15-20 lakh ਰੁਪਇਆ ਉਹ ਪੈਲੀ ਆਪਦੀ ਪੈਲੀ ਵਾਪਸ ਕਰਾਉਣ ਤੇ ਲੱਗਿਆ। ਉੱਥੇ ਉਹਨਾਂ ਨੇ ਫਿਰ ਇੱਕ ਪਾਵਰ ਆਫ ਅਟਾਰਨੀ ਮੇਰੇ ਮਾਮੇ ਦੇ ਮੁੰਡੇ ਨੂੰ ਭੇਜੀ, ਅਸੀਂ ਮੌਕੇ ਦੇ DGP ਸੈਣੀ ਤੱਕ ਵੀ ਜਾਂਦੇ ਰਹੇ, ਸਾਰੀਆਂ ਕਾਰਵਾਈਆਂ ਕਰਾ ਕੇ ਬੰਦਿਆਂ ਤੇ 420 ਦਾ ਪਰਚਾ ਵੀ ਕਰਾਇਆ, ਅਖੀਰੀ ਪੈਲੀ ਵਾਪਸ ਆ ਗਈ ਟਾਈਮ ਤੇ 15-20 lakh ਰੁਪਇਆ ਲੱਗ ਗਿਆ ਜੀ। ਇਹੀ ਗੱਲ ਹੈ। ਸੁਖ ਜੀ ਲਾਈਨ ਨੰਬਰ 3। ਹਾਂਜੀ ਸਤਿ ਸ੍ਰੀ ਅਕਾਲ ਜੀ। ਜੀ ਸਤਿ ਸ੍ਰੀ ਅਕਾਲ। ਦੇਖੋ ਇੰਡੀਆ 'ਚ ਅਸੀਂ ਵਿਸ਼ਵਾਸ ਕਰਦੇ ਹਾਂ ਤੇ ਫਿਰ ਇੱਥੇ ਵੀ ਆ ਕੇ ਵਿਸ਼ਵਾਸ ਕਰਨਾ ਪੈਂਦੇ, ਔਰ ਜੇ ਇੰਡੀਅਨ ਦੇਖਦਾ ਹੈਗਾ ਤਾਂ ਫਿਰ ਵਿਸ਼ਵਾਸ ਹੁੰਦਾ ਵੀ ਐਟਲੀਸਟ ਬਾਹਰਲਾ ਹੋ ਸਕਦਾ ਕੋਈ ਧੋਖਾ ਕਰ ਜੇ, ਐਟਲੀਸਟ ਆਪਣਾ ਇੰਡੀਅਨ ਹੈਗਾ ਤੇ ਇਹ ਨੀ ਕਰੂਗਾ। ਹਿਮਾਚਲ ਪ੍ਰਦੇਸ਼ ਤੋਂ ਕਿਹਨੂੰ ਕਹਿੰਦੇ ਆ ਇੱਥੇ ਸ਼ਰਮਾ ਸੀਗਾ, ਇੱਥੇ ਮਹਾਰਾਜ ਰੈਸਟੋਰੈਂਟ ਸੀਗੀ ਮੋਰਿਆ ਬਿਸਟੋ ਐਵਨ ਦੇ ਪੀਂਦੇ ਵੀ ਤਾਂ ਚੰਗਾ ਜਾਣ ਪਛਾਣ ਹੋ ਗਿਆ। ਮੇਰਾ ਕਰੀਬ $80,000 ਮਰ ਗਿਆ। ਤੋ ਕਿਉਂ ਤੁਹਾਡਾ ਨਾਮ ਨਹੀਂ ਸੀ ਉਹਦੇ ਤੇ? ਉਹਨੇ ਆਪਣੀ ਵਾਈਫ ਦੇ ਨਾਂ ਤੇ ਰਜਿਸਟ੍ਰੇਸ਼ਨ ਕਰ ਦਿੱਤੀ, ਆਪ ਬੈਂਕਰਪਸੀ ਸ਼ੋਅ ਕਰਕੇ ਖਾਲੀ ਹੱਥ ਬੈਠਾ ਹੋਇਆ। ਵਕੀਲਾਂ ਕੋਲ ਟੁੰਗ ਵਕੀਲ ਕੋ ਕਹਿ ਕੇ ਕੋ ਵਕੀਲ ਕੋ ਗਿਆ, ਉਹਨਾਂ ਨੇ ਕਿਹਾ ਕਿ ਬਈ ਕੇਸ ਹੋ ਸਕਦਾ ਬਾਈ ਚਾਂਸ ਜਿੱਤ ਜੇ, ਹਾਲਾਂਕਿ ਤੇਰੇ ਕੋਲ ਪੂਰੇ ਪੱਕੇ ਪੇਪਰ ਨਿਕਲੇ ਗਏ, ਵਰਬਲ ਤੈਨੂੰ ਕਿਹਾ ਹੈਗਾ ਤੇ ਇੱਕ ਅੱਧ ਗਵਾਹ ਹੈਗਾ ਜਿਹੜਾ ਦੱਸਦਾ ਵੀ ਹਾਂ ਪੈਸੇ ਲਏ ਸੀਗੇ, ਲੇਕਿਨ ਉਹਦੇ ਕੋਲ ਹੈ ਨੀਗਾ, ਤੈਨੂੰ $10,000 ਕਰਕੇ ਮਹੀਨੇ ਦਊਗਾ ਕੀ ਕਰੇਗਾ। ਬੜਾ ਵੱਡਾ ਇਸ਼ੂ ਆ ਜੀ, ਬਹੁਤ ਵੱਡਾ ਇਸ਼ੂ ਹੈ। ਦੇਖਿਆ ਹੁਣ ਗੇਮ ਪੈਸੇ ਜਿਹੜੇ ਨੌ ਤੇ ਪਵਾਏ, ਉੱਥੋਂ ਨੌ ਘਰ ਆਪਣਾ ਕਰਾ ਦਿੱਤਾ ਰੈਸਟੋਰੈਂਟ ਘਰਵਾਲੀ ਦੇ ਨੌ, ਆਪ ਬੈਂਕਰਪਸੀ ਫਿਰੀ ਚੱਲੋ। ਜਦ ਬੈਂਕਰਪਟ ਹੋ ਗਏ ਤੁਸੀਂ, ਜਦ ਇੱਕ ਤੁਸੀਂ ਡਿਕਲੇਅਰ ਕਰਤੀ, ਤੁਹਾਨੂੰ ਕੋਈ ਫੋਨ ਹੀ ਨਹੀਂ ਕਰ ਸਕਦਾ ਕ੍ਰੈਡੀਟਰ। ਤਾਲੀਵਾਲ ਜੀ ਮਹਾਰਾਜ ਗੱਲ ਸਤਿ ਜੀ, ਸਤਿ ਸ਼੍ਰੀ ਅਕਾਲ। ਮੇਰੇ ਦਾ ਖਿਆਲ ਸੀ ਜੀ ਨੰਬਰ 1 ਇਹਦਾ ਇੱਕੋ ਇਲਾਜ ਆ, ਕਿਸੇ ਨੂੰ ਤੁਸੀਂ ਮੁਖਤਿਆਰਨਾਮਾ ਚਾਹੇ ਕੁਛ ਵੀ ਦੇਣ ਲੱਗਦੇ ਕਿਸੇ ਐਜੂਕੇਟਡ ਬੰਦੇ ਤੋਂ ਪਹਿਲਾਂ ਪੜ੍ਹਾ ਲਓ, ਪੜ੍ਹਾ ਕੇ ਤੇ ਉਹਨੂੰ ਪੁੱਛ ਲਓ ਨਾ ਕਰਨ ਲੱਗਾ, ਭਾਵਾਂ ਵਕੀਲ ਹੀ ਹੋਵੇ ਤੁਹਾਡੇ, ਮਤਲਬ ਜਿਹੜੇ ਮੋਹਰੋਂ ਜਾ ਪੈਣੇ ਉਹਨਾਂ ਤੋਂ ਬੰਦਾ ਬਚ ਜਾਂਦਾ। ਜੇ ਤੁਸੀਂ ਓਦਾਂ ਹੀ ਲਿਆ ਯਾਰ ਮਾਰ ਜੇ ਘੁੱਗੀ ਇੱਥੇ ਆ ਮਾਕਾ ਰਸੈਨ ਪੜੇ, ਫਿਰ ਤੁਸੀਂ ਉਹ ਰੋ ਰੋ ਕੇ ਵੀ ਨੀ ਸੁਰਮਾ ਨਿਕਲਦਾ। ਇੱਕ ਗੱਲ, ਦੂਜੀ ਗੱਲ ਮੈਂ ਤੁਹਾਨੂੰ ਦੱਸਦਾ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਪਿੰਡ ਆ ਦੇਵਾਠ, ਉੱਥੇ ਦੇ ਇੱਕ ਬੰਦੇ ਨੇ ਅਨਪੜ੍ਹ ਸੀ ਬੰਦਾ, ਉਹਦੇ ਕੋਲੋਂ ਸ਼ਹਿਰ ਚ ਲਿਆ ਕੇ ਕਹਿੰਦਾ ਜੀ ਮੈਂ ਚਲੋ ਪਾਲੀ ਜੰਗਲਾਤ ਲੈ ਜਿਹੜੀ ਜ਼ਮੀਨ ਆ ਮੁੱਕ ਦੀ ਗੱਲ ਮੈਂ ਉਹ ਲੈ ਲੈਂਦਾ। ਉਹ ਕਹਿੰਦਾ ਓਕੇ, ਨੰਬਰ ਉਹ ਲਿਖਾ ਲਿਆ ਜਿਹੜੇ ਕਿ ਉਹਦੇ ਐਨ ਚੱਲਦੇ ਸੀ ਝੋਨਾ ਛਾਨਾ ਲੱਗਦਾ ਸੀ, ਤੇ ਜਦੋਂ ਉੱਥੇ ਬਹੁਣ ਲੱਗਾ ਕਹਿੰਦਾ ਇਹ ਕੀ ਕਰਨ ਲੱਗਾ, ਕਹਿੰਦਾ ਮੈਂ ਤਾਂ ਲਿਆ ਮੈਨੂੰ ਸਾਲ ਹੋ ਚੱਲਿਆ। ਕਹਿੰਦਾ ਸੀ ਤੈਨੂੰ ਪਰਲੇ ਵੇਚੇ ਸੀ, ਕਹਿੰਦਾ ਨਹੀਂ ਨਹੀਂ। ਉਹਨੂੰ ਫਿਰ ਬੰਦੇ ਭਲੇ ਮਾਨਸ ਲੱਭੇ, ਉਹ ਭਲੇ ਮਾਨਸ ਬੰਦੇ ਕਹਿੰਦੇ ਹੁਣੇ ਤੈਨੂੰ ਝਟਕਾ ਦਈਏ ਕਿ ਠਹਿਰ ਕੇ, ਭਲੇ ਮਾਨਸ ਫਿਰ ਕੰਮ ਕਰਦੇ ਆ ਅਖੀਰ ਚ ਆ ਕੇ। ਧਾਲੀਵਾਲ ਜੀ ਇਹੀ ਗੱਲ ਹੁੰਦੀ ਆ। ਅੱਛਾ ਇੱਕ ਮੈਂ ਹੋਰ ਬੇਨਤੀ ਕਰਾਂ ਇੱਥੇ ਸੁਣਨ ਵਾਲਿਆਂ ਨੂੰ, ਇੱਥੇ ਕੋਈ ਵੀ ਜਾਇਦਾਦ ਹੁਣ ਤੁਹਾਡੀ 1.5 million ਤੋਂ ਘੱਟ ਨਹੀਂ ਹੈ। ਬੇਨਤੀ ਇੱਕ ਹੈ, ਜਦ ਕੋਈ ਖਰੀਦ ਵੇਚ ਕਰਦੇ ਹੋ $400 ਵਕੀਲ ਨੂੰ ਕਿਸੇ ਨੂੰ ਦੇ ਦਿਓ, ਪੜ੍ਹਾ ਲਓ, ਐਟਲੀਸਟ ਸਾਡੇ ਨੂੰ ਤਰਜਮਾ ਕਰਕੇ ਦੱਸ ਦੇਵੇ ਇਹ 'ਚ ਕੀ ਲਿਖਿਆ ਹੋਇਆ। ਸਟੈਂਡਰਡ ਜਿਹੜੇ ਸਟੈਂਡਰਡ ਐਗਰੀਮੈਂਟ ਨੇ ਜਿਹੜੇ ਕੰਟਰੈਕਟ ਆ ਸੇਲਜ ਪਰਚੇਜ ਦੇ, ਉਹ ਨਹੀਂ ਕੰਮ ਕਰਦੇ ਹੁਣ। ਕਿਸੇ ਨੂੰ ਪੜ੍ਹਾ ਲਓ ਅਤੇ ਕੋਈ ਵਧੀਆ ਮੋਡੀਫਾਈ ਕਰਕੇ ਕੰਟਰੈਕਟ ਲਿਖੋ ਜਿਹਦੇ 'ਚ ਭੱਜ ਨਾ ਸਕੇ ਬੰਦਾ। ਜੀ ਆਪਣਾ ਪ੍ਰੋਗਰਾਮ ਖਾਸ ਇੱਕ ਸੁਣਦੇ ਨੇ ਵੱਡੇ ਸਰਾਰ ਬਖਤਾਰ ਬਖਤੌਰ ਸਿੰਘ ਚੀਮਾ,
महल कलां पिछला पिंड है उन्हां दा अज 65वां जन्मदिन है। उन्हां दे बेटे राजन ने कहा कि मेरे डैड तुहानूं बहुत सुणदे आ, उह कहिंदे गां मेरे दादा जी भी इत्थे ही ने, पूरा ख्याल रखदे ने चढ़दी कला च, ते बहुत बहुत वधाइयां। उन्हां दे गां पिता जी सराब मेहर सिंह ने, ते उह 96 बरां दे ने, चार पीढ़ियां इक छत थले बल्ले बल्ले होई पई है, इहदे अरगा स्वाद नहीं है। बलकार सिंह धालीवाल जी की कहना चाहुंदे हो? फ्राइडे जाके जिदा सारा पेपर वर्क किया, सैटरडे संडे कचहरियां बंद हो जानिया, चल जाना मंडी इन्होंने आना वापस। तीता ਉਹ ਕੁਦਰਤੀ ਫੋਟੋ ਜਿੱਦਾਂ ਭੇਜਤੀ, ਉਹਨਾਂ ਨੇ ਮੈਨੂੰ ਵੀ ਭੇਜਤੀ, ਮੇਰਾ ਸਾਲ ਸਾਹਿਬ ਉਹਨਾਂ ਨੂੰ ਵੀ ਭੇਜਤੀ ਜਦੇ ਸਾਹਮਣੇ। ਹਾਂਜੀ ਹਾਂਜੀ, ਫਿਰ ਥੋੜੀ ਬਹੁਤ ਆਪਣੇ ਪੰਜਾਬੀ ਪੜ੍ਹ ਲਈ ਦੀ ਵੀ, ਜਦ ਮੈਂ ਦੇਖਿਆ ਮੈਂ ਕਿਹਾ ਮੈਨੂੰ ਕੁਛ ਖਰਾਬ ਜਿਹਾ ਲੱਗਦਾ ਬੈਠਾ ਨਾ, ਤਾਂ ਜਦੋਂ ਅਸੀਂ ਪੜ੍ਹਾਇਆ ਇੰਡੀਆ ਭੇਜੀ, ਉਹ ਕਹਿੰਦੇ ਕੰਮੇ ਸਾਰਾ ਖਰਾਬ ਵੱਲ ਗਿਆ ਨਾ ਬੰਦਾ, ਤੇ ਉਹ ਪਰਿਵਾਰ ਇੰਗਲੈਂਡ ਵਾਲਾ ਗਿਆ ਹੋਇਆ ਸੀ ਉੱਥੇ, ਉਹਨਾਂ ਤੋਂ ਦਸਤਖਤ ਕਰਾ ਲਏ। ਹਾਂਜੀ, ਉਹ ਮੁੰਡਾ ਜੀ ਛੋਟਾ ਹੁੰਦਾ ਸੀ, 3 ਸਾਲ ਦਾ ਆਇਆ। ਚਲੋ ਜੀ, ਤਾਂ ਉਹਨੂੰ ਹੁਣ ਪੰਜਾਬੀ ਪੜ੍ਹਨੀ ਨਹੀਂ ਆਉਂਦੀ, ਤਾਂ ਉਹ ਕੁਦਰਤੀ ਅਸੀਂ ਦੇਖ ਲਿਆ, ਤਾਂ ਜਾਣੀ ਕਿ ਮੇਰੇ ਹਿਸਾਬ ਨਾਲ 1,000,000 ਪੌਂਡ ਤੋਂ ਉੱਪਰ ਦੀ ਸੀਗੀ ਜ਼ਿਆਦਾ ਬੱਚਤ ਹੋ ਗਈ। ਧਾਲੀਵਾਲ ਸਾਹਿਬ ਧੰਨਵਾਦ ਪਹੁੰਚ ਕਰਨ ਲਈ, ਥੈਂਕ ਯੂ। ਹਾਂਜੀ, ਥੈਂਕ ਯੂ ਜੀ ਸਾਡਾ ਬਹੁਤ ਸਾਰਿਆਂ ਦਾ, ਤਾਂ ਬਾਕੀ ਬਸ ਖਿਆਲ ਰੱਖੋ ਇਹ ਨਾ ਗਾਹਾਂ ਨੈਕਸਟ ਟਾਈਮ। ਥੈਂਕ ਯੂ ਬਲਕਾਰ ਸਿੰਘ ਧਾਲੀਵਾਲ, ਬਹੁਤ ਸ਼ੌਕੀਨ ਨੇ ਟਰੈਕਟਰਾਂ ਦੇ ਅਤੇ ਜੀਪਾਂ ਦੇ, ਵੱਡਾ ਨਾਂ ਹੈ ਸੁੱਚਾ ਸਿੰਘ ਧਾਲੀਵਾਲ, ਵੱਡੇ ਬ੍ਰਦਰ ਨੇ ਇਹਨਾਂ ਦੇ, ਖੇਤੀ ਵੀ ਬਹੁਤ ਵਧੀਆ ਕਰਦੇ ਨੇ, ਉੱਥੇ ਕਰਦੇ ਸੀ ਅਤੇ ਚਲੋ ਸਮਾਂ ਹੁਣ ਇੱਥੇ ਰਹਿੰਦੇ ਆ, ਪਰ ਸ਼ੌਕ ਉਨੇ ਹੀ ਰੱਖੇ। ਸਰ ਕੁਲਦੀਪ ਸਿੰਘ ਸੰਘੇੜਾ ਜੀ, ਸਤਿ ਸ਼੍ਰੀ ਅਕਾਲ ਜੀ ਭਾਜੀ ਗਿੱਲ ਸਾਹਿਬ। ਸਤਿ ਸ਼੍ਰੀ ਅਕਾਲ ਸੰਘੇੜਾ ਸਾਹਿਬ। ਹਾਂਜੀ, ਟਾਈਮ ਥੋੜਾ ਜਿਹਾ ਤੁਹਾਡੇ ਕੋਲ, ਬਲਕਾਰ ਸਿੰਘ ਜਿਦਾਂ ਆਪਾਂ ਭਾਈ ਬਣਦੇ ਆ, ਜਿਦਾਂ ਟਰੈਕਟਰ ਵਾਲੇ ਪਤਾ ਜੀਪਾਂ ਵਾਲੇ, ਤੇ ਅਸੀਂ ਜਿਦਾਂ ਇਹ ਨੀ ਮੈਨੂੰ ਫੋਨ ਕੀਤਾ, ਕਹਿੰਦਾ ਕੁਲਦੀਪ ਸਾਹਿਬ ਆਹ ਗੱਲ ਹੋ ਗਈ, ਮੈਂ ਕਿਹਾ ਵੀ ਭਾਜੀ ਆ ਸ਼ੁੱਕਰਵਾਰ ਆ ਵੀ ਅੱਜ ਤੁਹਾਡੇ ਕੋਲ ਟਾਈਮ ਹੈਗਾ ਬਚਾਉਣ ਦਾ, ਵੀ ਆਪਾਂ ਕੈਂਸਲ ਕਰੋ ਜਿੱਦਾਂ ਵੀ ਹੋ ਸਕਦਾ ਇਹਨੂੰ, ਰਾਈਟ ਵੇ ਕੈਂਸਲ ਕਰੋ। ਮੈਂ ਇੰਨੀ ਇਹਨੂੰ ਸਲਾਹ ਦਿੱਤੀ, ਵੈਰੀ ਗੁੱਡ, ਜਦੋਂ ਸਲਾਹ ਦਿੱਤੀ ਇਹਨੇ ਨਾਲ ਹੀ ਟਰਾਂਟੋ ਨੂੰ ਫੋਨ ਕਰ, ਇੰਡੀਆ ਨੂੰ ਕਰ, ਵਿਚਾਰਾ ਮੇਰਾ ਖਿਆਲ ਸਾਰੀ ਰਾਤ ਲੱਗਾ ਰਿਹਾ, ਤਾਂ ਹੀ ਬੱਚਤ ਹੋ ਗਈ, ਤੇ ਤਾਂ ਬੱਚਤ ਹੋਈ ਆ, ਜੇ ਕਿਤੇ ਸੋਮਵਾਰ ਪੈ ਜਾਂਦਾ ਬਸ ਤੇ ਇਹਨਾਂ ਦਾ ਸਾਰਾ ਕੁਝ ਗਿਆ ਸੀ। ਖਿਆਲ ਰੱਖਣ ਦੀ ਲੋੜ, ਮੈਂ ਵੀ ਇਦਾਂ ਦੇ ਲੀਡਰੀ ਦੇ ਵਿੱਚ ਮਾੜਾ ਮੋਟਾ ਤੁਹਾਡੇ ਆਂਗੇ ਗੱਲਬਾਤ ਕਰਦਾ ਰਹਿੰਦਾ, ਲੋਕਾਂ ਨਾਲ ਵਕੀਲਾਂ ਨਾਲ ਬਹਿੰਦਾ ਉੱਡਦਾ ਰਹਿੰਦਾ, ਇਸ ਕਰਕੇ ਮੈਂ ਕਿਹਾ, ਮੈਂ ਕਿਹਾ ਅੱਜ ਕੈਂਸਲ ਹੋ ਸਕਦਾ, ਕੈਂਸਲ ਕਰਾ ਦੇ, ਹੋਰ ਕੁਛ ਨਾ ਸੋਚੋ ਵੀ ਚੇਂਜ ਕਰਾਉਣਾ, ਨਾ ਕੈਂਸਲ ਕਰਾ ਦਿਓ। ਧੰਨਵਾਦ ਸੰਘੇੜਾ ਸਾਹਿਬ, ਤੁਹਾਡੇ ਵਰਗੇ ਵਧੀਆ ਦੋਸਤ ਹੋਣ ਬੰਦਾ ਸਿਕਿਓਰ ਰਹਿੰਦਾ। ਲਓ ਜੀ, ਸਮਾਂ ਅੱਜ ਇੰਨਾ ਹੀ ਸੀ, ਗੱਲਾਂ ਜਿੰਨੀਆਂ ਹੋ ਸਕੀਆਂ ਕੀਤੀਆਂ ਤੁਹਾਡੇ ਨਾਲ, ਅਤੇ ਸੋਮਵਾਰ ਨੂੰ ਫਿਰ ਮਿਲਦੇ ਹਾਂ, ਚੜ੍ਹਦੀ ਕਲਾ 'ਚ ਰਹਿਣਾ, ਰੱਬ ਰਾਖਾ, ਧੰਨਵਾਦ।